हाँ जी, अज दस कहता जी सोडी वीर दा, ये अपनी क्लास विच ही सी ते इन्होंने तीन गलतियां दे नाल पास कर लिया जी। ते इस वीडियो दे विच आपां थोड़ी जी उन्होंने गलबात कीती हुई है, 7 मिंट दी गलबात हैगी है, ते क्योंकि उन्हां दा एक्सपीरियंस जिहड़ा हैगा, क्योंकि उन्होंने पढ़ना नहीं आंदा हैगा, ते ज्यादा गल्लां चलो आपां वो अपने आप दे मूंह नाल दसूगे। ते 7 मिंट दा वीडियो है, जे तुसीं देखना चाहते तो देख सकते हैं, क्योंकि इहदे नाल कई जणां नूं शायद मोटिवेशन ही मिले कि जो बंदा पढ़िया लिखिया भी घबरा जाता कि मेरे तो नहीं होना, तो एक ऐसा बंदा जिन्हें पढ़न नहीं आता, ABCD भी नहीं आती है, सिर्फ सुन सुन के, बाकी उन्होंने मूंह सुन लियो जो भी गल है, तो शायद थोड़ा जी हल्लाशेरी थोनों भी मिले, तो क्योंकि घबरा के ज्यादा जने छड़ गए हुए, कोई एड्डी वड्डी गल नहीं है। तो जी ज्यादा गल नहीं करते, आप गलबात शुरू करते हैं, तो नहीं तो 7 मिनट बाद सकैदा देख सकते हैं। ओके जी, चलो बधाइया दो जी भाजी नूं। कई बार चलते जी अंदर रेस बड़ी प्रॉब्लम कूफिया की बड़ी प्रॉब्लम है कि 7 बंदे अच्छा हुण इह आपदी गल्लां आपसे आप ही दसूगे है ना, ते तुसी सारा दसो अपने बारे भी किदां। सारा तुहाडी मेहरबानी सारी जी। नहीं चलो इह तां चलो तुसी बड़ाई दे रहे हैं, पर थोड़ी जिहड़ी मेहनत है ना, तुसी दसो भी थोनूं, तुसी आप ही दसदे भी पढ़ना नहीं आंदा है ना, पढ़ लैंदे तुसी किन्ना कु पढ़। मैनूं अपने घर एड्रैस नहीं लिखना आंदा जी। आ देख लो, घर दा एड्रैस भी लिखना नहीं आंदा है ना। एड्रैस नहीं लिखना आंदा जी, मैं दस सकदा नहीं कि आपां एड्रैस यानी कि लिखना नहीं आंदा जी, ते पढ़ नहीं आंदा इदां है ना, पढ़ नहीं आंदा। बहुत मेहरबानी जी, तुसी सुण सुण के कीता सारा है। पर एक बार बोले तो गल याद नहीं रही, कभी एक बार सुने भी नहीं याद रही है ना, जिन्ना मर्जी जिन्ना मर्जी वधिया पढ़ाया होवे, एक बार दो बार तीन बार च भी नहीं याद रहूगी पहली गल मेरे हिसाब नाल, पर जो तुसीं आदत ही बना लैने सुनने दी, जित्थो मर्जी पढ़दा होवे बंदा इह नहीं कहिंदा वी मेरे तो पढ़दा होवे, जित्थो भी मर्जी पढ़दा होवे। तुहाडा पढ़ाउण तरीका बहुत वधिया जी, जिहड़ा बंदा तुहाडे कोल नहीं पास होया जी ओह नहीं कर सकदा बंदा जी। नहीं चलो तां, पर गल मैनूं आप हैरानगी आउंदी है वी इन्नी मेहनत किन्नी इहदे पिछे मेहनत होगी, वी पढ़ना नहीं आ रहा, सुण सुण के ही करना है ना, क्योंकि पढ़ नूं जे कहर तां चाओ दिखणी, चाओ नहीं दिखणी आउंदी मैनूं जी, चाओ नहीं लिखने आती, देख लो थोड़े सामने आने लिखनी नहीं आती। हाँ किन्नी मेहनत है इहदे पिछे तुहाडे, किन्ना सबर है, पेशेंस दी आपां गल्लां करदे आ, पेशेंस इह हुंदा वी कोई ना कोई, देखो पता नहीं किन्ना जणा ने इहनूं हौसला दित्ता होणा भाजी नूं है ना, इह नहीं आ वी असीं आपां तां कहिणा वी क्लास लाओ, पर होर भी किन्ने जणे विच योगदान पाउण वाले होणे वी नहीं तूं कर है ना, जां किसी किते कई थां ते मेहणे वी वज्जे होणे थानूं, थानूं कई वार लगदा होणा, कई बार थानू इदां दी मुश्किल आई होनी है भी जिहड़ियां भी नहीं यार करना ही पैना है तां है ना, ते हांजी हांजी इह सारा इह बंदा तरीका बहुत वधिया जी, समझणा बंदा ना समझ सकदा बंदा, आने के जी पढ़नी नहीं आउंदी बोली जी। हां चलो इह है भी थानू पता उह तां जिहड़े रस्ते च तुसीं लंघे है, पर जे मेहनत करदे रहो तां तुहाडे सामने रिजल्ट फिर हैगा है ना। ਹਾਂਜੀ ਗੱਲ ਹੈਗਾ, ਹਾਂਜੀ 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 ਹਾਂ ਮਿਹਨਤ ਤੋਂ ਬਾਅਦ ਜੀ ਸਾਰੇ ਪਾਸ ਹੋਣਗੇ, ਯਾਨੀ ਕਿ ਹੋਣਗੇ। ਅੱਛਾ ਤੁਹਾਨੂੰ ਅੱਜ ਜਦੋਂ ਪੇਪਰ ਜਾਣ ਤੋਂ ਪਹਿਲਾਂ ਤੁਹਾਨੂੰ ਲੱਗਦਾ ਸੀ ਵੀ ਪਾਸ ਹੋ ਹੀ ਜਾਣਾ ਜਾਂ ਕੀ ਪਤਾ ਡਰ ਲੱਗਦਾ? ਲੱਗਦਾ ਜੀ ਸਭ, ਜਦੋਂ ਮੈਨੂੰ ਮੈਂ ਜਦੋਂ ਪੁੱਛਿਆ ਉਹਨੇ ਦੁਨੀਆ ਹੋ ਗਿਆ, ਮੈਨੂੰ ਇਹ ਪਤਾ ਕਿ ਦੁਨੀਆ ਪਾਸ ਕਹਿੰਦੇ ਆ ਜੀ, ਪਰ ਲਿਖਣਾ ਨਹੀਂ ਮੈਨੂੰ ਆਉਂਦਾ ਜੀ, ਇਹ ਅੱਖਾਂ 'ਚ ਹੰਝੂ ਆ ਗਏ ਜੀ ਮੇਰੇ। ਹੰਝੂ ਆ ਗਏ ਦੇਖੋ ਹੈ ਨਾ। ਹਾਂਜੀ ਹਾਂਜੀ ਇਹ ਗੱਲ ਹੈ ਵੀ ਹੰਝੂ ਤਾਂ ਆਏ ਆ ਕਿਉਂਕਿ ਇਹਦੇ ਪਿੱਛੇ ਮਿਹਨਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਮਿਹਨਤ ਹੈ, ਜਿਹਦੇ ਵੀ ਇਹ ਲਾਇਸੈਂਸ ਇੱਥੇ ਇੰਨਾ ਔਖਾ ਹੈਗਾ ਨਾ, ਮਤਲਬ ਇੰਨਾ ਸਿਲੇਬਸ ਵੱਡਾ ਹੈ, ਸਾਰਿਆਂ ਨੂੰ ਦੱਸਦਾ ਵਿਆ, ਤੇ ਜੇ ਤੁਸੀਂ ਸੋਚਦੇ ਵੀ ਮੈਂ ਹੁਣ ਜਾ ਕੇ ਪੇਪਰ ਪਾਵਾਂ ਤੇ ਮੈਂ ਪਾਸ ਹੋ ਜਾਵਾਂ, ਤੇ ਹੰਝੂ ਉਦੋਂ ਹੀ ਆਊਗੇ ਜੇ ਤੁਹਾਡੀ ਪਿੱਛੇ ਮਿਹਨਤ ਕਾਫੀ ਹੋਊਗੀ, ਜੇ ਤੁਸੀਂ ਕਰ ਰਹੇ ਹੈ ਹੈ ਨਾ, ਜਦੋਂ ਵੀ 10 ਮਿੰਟ ਮਿਲਦੇ ਪਏ ਆ ਤੁਸੀਂ ਸ਼ਿਕਾਇਤਾਂ ਕਰਦੇ ਪਏ ਆ ਹੈ ਨਾ, ਵੀ ਆਹ 5 ਮਿੰਟ ਸਰ ਮੈਂ ਸਵੇਰੇ ਉੱਠ ਕੇ ਸ਼ਾਮ ਨੂੰ ਜਦੋਂ ਟਾਈਮ ਮਿਲਦਾ ਸਕੇਡੀ ਕਰਨਾ ਜੀ, ਜਦੋਂ ਹਾਂ ਜਦੋਂ ਆਹ ਕਰਨ ਲੱਗੇ ਨਾ ਤੁਸੀਂ, ਮੈਂ ਤਾਂ ਕਲਾਸ 'ਚ ਇਹੀ ਗੱਲ ਕਰਦਾ ਹੁੰਦਾ ਜੋ ਵੀ ਮਿਲੇ, ਵੀ ਜਦੋਂ ਤੁਹਾਨੂੰ ਲੱਗਦਾ ਵੀ ਆਹ 10 ਮਿੰਟ ਹੈਗੇ ਆ ਚਲ ਮੈਂ ਸ਼ਿਕਾਇਤਾਂ ਹੀ ਕਰ ਲਵਾਂ, ਆ 5 ਮਿੰਟ ਬਾਅਦ ਉਹ ਕੰਮ ਹੋਣਾ ਚੱਲ ਮੈਂ ਸਕੈਦਾ ਹੀ ਕਰ ਲਵਾਂ, ਜਿੰਨਾ ਵੀ ਹੋਇਆ ਉਸ ਦਿਨ ਤੁਸੀਂ ਚੁੱਪ ਕਰਕੇ ਪੇਪਰ ਦੀ ਡੇਟ ਲੈ ਲਓ। ਪਾਸਪੋਰਟ ਦੀ ਖੁਸ਼ੀ ਹੋਈ ਜੀ, ਨਹੀਂ ਲੈਕਨ ਦੀ ਖੁਸ਼ੀ ਹੋਈ। ਹਾਂ ਦੇਖੋ ਪਾਸਪੋਰਟ ਵੀ ਤੁਸੀਂ ਕਹਿੰਦੇ ਸਭ ਕੁਝ ਹੈਗਾ ਪਰ ਆ ਨਹੀਂ ਸੀਗਾ। ਹਾਂਜੀ ਹਾਂਜੀ ਹੁਣ ਜੀ ਤੁਹਾਡੇ ਕੋਲ ਪਾਸਪੋਰਟ ਵੀ ਹੈ? ਹਾਂਜੀ ਤੁਹਾਡੇ ਪਾਸਪੋਰਟ ਹਾਂਜੀ ਹੈਗਾ ਜੀ। ਹਾਂਜੀ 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 ਹੈ ਨਾ, ਹੁਣ ਮੈਂ ਤੁਹਾਨੂੰ ਕਹਿ ਦਿੰਦਾ ਸਰ ਬਾਲੀ ਗੱਲ ਨਹੀਂ ਕਰਦਾ ਕਿ ਮੈਂ ਤੁਹਾਡੀ ਬਹੁਤ ਮਿਹਰਬਾਨੀ ਤੁਹਾਡੀ ਪੁਰਾਣਾ ਵਧੀਆ
नहीं धन्यवाद थोड़ा बहुत बहुत। ले गया जी पर तुसी आ जिहड़ी गल आके क्लास च सारा कुछ दस्या है ना, इहदे नाल सारयां नूं अपने कन्न खड़े कर लेने चाहीदे है कि असी किथे आ ते इह बंदा किथे सीगा। कोई थानू कोई हैल्प कोई होरों नहीं मिली है ना, चाहे तुसी रब नूं दे रहे अपने है ना, उह तां चलो थोड़ी उह तां बंदे नूं धन्नवाद करना चाहीदा, पर इहदे पिछे साडी सिर्फ थोड़ी मेहनत ते मेहनत ते मेहनत ही है बस। चलो आहो ओ भी तो तुसी सुनिया उनू बार बार किन्ना टाइम दिता होगा, मैनू पता थोड़ा टाइम नहीं दिता होगा बस एही चेते आने है, मतलब जितो भी तुसी पढ़दे है जो भी है ना, बाकी क्योंकि यूट्यूब तो भी जिदा अलग अलग हर तो पढ़दे है, पर आही चीज है भी जदों बार बार सुनी हुंदी फिर दिमाग च ऑटोमेटिक घूमन लग पैंदा। मतलब फिर खड़ा कर देना इन गल सुना के मेरे हिसाब से जो ठंडा बैठा है ना हूं, जो हूं जिन्हें क्लास आज की नहीं लाई है मान लो है ना, या जो नहीं छो फिर हां ये बस ऐदा ही है, ऐदा धक्के मार मार के ही बंदा पहुंचता है क्योंकि सिलेबस बड़ा है ना, बिच कई बार कोई प्रॉब्लम आ जाती है। तभी सारे नु यही कहूंगा मैं एक बार फिर खड़े हो जाओ, थोड़े सामने रिजल्ट है जिन्होंने पढ़ना भी नहीं आता उन्हें वधिया तरीके ना पूरा कंट्रोल सी थोड़ा है ना, आप क्लास विच भी आप गल करते सी पेपर पाओ सी, पर मेहनत थोड़ी है, मेहनत तो करनी पेगी, टाइम देना पेगा 2 महीने 4 महीने 6 महीने, पर मजा भी उन्ना ही आऊगा फिर उस बाद जो कहने हंजू जो आए हैं जिंदगी भर का थोड़ा। हूं तुम गल करते पे बच्चे देखते पे सू पढ़ते है ना, तुम आप ही दसते हूँ बच्चा ने थो देखा भी साडा डैडी ने किदा पढ़िया कि चीज ली है, चाहे उन्नी चीज ना भी फील कर पर कोई 10% तो उन्होंने सीखा ही होगा इस चीज चो भी ऐदा मेहनत की है। कल तुम भी कहोगे हाँ जी, वह कहोगे आ जी मैथ का क्वेश्चन मैं पता नहीं लगता बहुत औखा लगता पाया, पर तुम कहोगे नहीं ऐदा ही होंगे बार बार कर ऐदा कर दे आज, क्योंकि थोड़े गल कह नहीं होंगी जरा बिचो बंदे ना गल च वजन तो आंदा क्योंकि तुसी आप कीता, गल च कहण नूं सारे कहिंदे हैगे पर गल च वजन तुहाडे उदों आना क्योंकि तुसी आप कीता होया, नहीं तां कहण नूं सारे कहिंदे आप तां मुल लिया होऊगा ते बच्चे नूं कहोगे मेहनत कर ओह गल बणदी नहीं है, बच्चे ते असर नहीं जांदा उहदा। ते जिद्दां वी हैगा तां मैं इस करके तुहाडी गल नूं सारे सामने रख्या ते बहुत वधाईआं थोनूं, बहुत वधिया लगी, बहुत मेहरबानी, नहीं चलो नहीं बहुत तुहाडा वी बहुत थोनूं ऑल द बेस्ट ते वधिया लग्या है ना, होर ज्यादा गल हां डेट लो पेपर दी ठीक है ना, बाकी सही है, बाकी होर कोई पूछना चाहता होवे ओके जी, बहुत बहुत धन्यवाद थोड़ा ते बहुत बहुत मुबारक जी है ना। हां जी पहला सवाल, इन प्रेजेंसा दी त्राती दी स्त्रादा ग्याचाती ए अपोर्तुनो मरचारे मोल तो विचिनो अला बरियेरा लतेराले। हां जी जे कोई पढ़ता हो आराम पढ़ लिया करो, मैं थोड़ा रुक के जवाब दूंगा। ते बिल्कुल फालसू ही है, इन प्रेजेंसा दी त्राती दी स्त्रादा ग्याचाती मतलब स्त्रादा ग्याचातो है बर्फ जमी हुई है ओ टुकड़ा त्रत टुकड़ा है ना, पोर्तुनो सही की है मरचारे करो मोल तो विचिनो ज्यादा नेड़े अरा अला बरियेरा लतराले, सैडा जेड़ा बैरियर यानी कि ग्रिला लगिया हुई जेडिया रोड के उपर कि लगिया हुई कि नहीं, जो आटो स्त्रा उपर तो ग्रिला होंगे पहाड़ी रस्ते उपर भी ग्रिला ओद्द नेड़े चलो नहीं ज्यादा ओद्द नेड़े भी ना रहो ते बस होर तो कुछ नहीं, जो भी कोई गड्डी आती उत्तों थोड़ी डिस्टेंस बना के रखो, जो ग्याचू है या नेवे पई है डिस्टेंसा बना के रखो सैड तो भी सामने तो भी पिछों भी ते नेड़े तो ज्यादा नहीं जाना। तो पहला सवाल तो फालसो हो गया जी। दूसरा, पेर दी मिनवीरे इल रुमोरे नॉन सी देवे अचलरारे क्वांदो इल वीकुल वे फिरमो। बेरो जी बेरो जी बेरो सर जी बेरो जी बिल्कुल, बाकी जो पढ़ के अपना बाद च भी जवाब दे सकते जब तक जिन्ना टाइम मेरे को होगा। बेरो भाई बेरो बहुत वधिया, नॉन सी देवे अचलरारे रेस ना दियो लगभग ठीक ही है सारे, पेर दी मिनवीरे इल रुमोरे ਘਟਾਉਣ ਵਾਸਤੇ ਸ਼ੋਰ ਨੌਨ ਸੀ ਦੇ ਵਿੱਚ ਰੇਸ ਨਾ ਦਿਓ ਕੁਆਂਦੋ ਇਲ ਵੀਕਲ ਹੋਏ ਫਿਰ ਮੋ ਜਦੋਂ ਖੜੀ ਗੱਡੀ ਹੋਵੇ ਰੇਸਾ ਨਾ ਦਿਓ, ਇਹ ਗੱਲ ਬਿਲਕੁਲ ਠੀਕ ਹੈ। ਬਾਕੀ ਸ਼ੋਰ ਘਟਾਉਣ ਵਾਸਤੇ ਸਾਨੂੰ ਇਹ ਵੀ ਪਤਾ ਕਿ ਜ਼ਿਆਦਾ ਪਹਿਲੀ ਗੱਲ ਤਾਂ ਜ਼ਿਆਦਾ ਵਜ਼ਨ ਨਾ ਹੋਵੇ ਗੱਡੀ 'ਚ, ਜ਼ਿਆਦਾ ਗੱਡੀ ਨੂੰ ਯੂਜ਼ ਹੀ ਨਾ ਕਰੋ ਹੈ ਨਾ, ਰੇਸਾ ਨਾ ਦਿਓ, ਹੋਰਨ ਨਾ ਮਾਰੋ
ਤੇ ਜੇ ਰਿਮੋਰਕੀ ਵਗੈਰਾ ਹੈਗੀ ਆ ਤਾਂ ਉਹ ਖਾਲੀ ਰਿਮੋਰਕੀ ਜ਼ਿਆਦਾ ਸ਼ੋਰ ਕਰਦੀਆਂ ਹੈਗੀਆਂ ਤਾਂ ਥੋੜ੍ਹਾ ਜਿਹਾ ਕੂਰਵੇ ਕਾਰਵੇ ਉੱਪਰ ਟਾਇਰਾਂ ਦੀ ਆਵਾਜ਼ ਆਉਂਦੀ ਹੈ ਤਾਂ ਕਈ ਸ਼ੋਰ ਦੀ ਵਜ੍ਹਾ ਹੁੰਦੀ ਹੈ। ਸਲੈਂਸਰ ਖਰਾਬ ਹੋ ਜਾਂਦਾ ਤਾਂ ਸ਼ੋਰ ਹੌਲੀ ਹੌਲੀ ਵੱਧਦਾ ਤੇ ਬਸ ਇਹਨਾਂ ਚੀਜ਼ਾਂ ਦਾ ਧਿਆਨ ਕਰਕੇ ਆਪਾਂ ਸ਼ੋਰ ਘਟਾ ਸਕਦੇ ਹਾਂ। ਤੇ ਇਹ ਸਵਾਲ ਆਪਣਾ ਨੌਂਚੀ ਦੇ ਵਿੱਚ ਲਾ ਰਹੇ ਨਾ ਰੇਸ ਦਿਓ ਜਦੋਂ ਗੱਡੀ ਰੁਕੀ ਹੋਈ ਹੈ ਤੇ ਇਹ ਸੀਗਾ ਵੇਰੋ। ਤੀਸਰਾ ਜੀ ਇਲ ਸਿਨੈਲੇ ਰਫੀਗੁਰਾਤੋ ਸਾਈਨ ਦੇਖ ਲਓ ਪ੍ਰੇ ਅਨੁਸ਼ਾ ਉਨਾ ਸਲੀਤਾ ਦਾ ਪਰਕੋਰੇ ਕੋਨ ਮਾਰਚਾ ਆਦੀ ਗਵਾਤਾ ਮੈਂਤੇ ਬਾਜੀ ਸੀ ਆਲਤੋ ਨਾ ਪਾਜੀ ਆਲਤੋ ਆ ਪਾਜੀ। ਅੱਛਾ ਕਿੱਥੋਂ ਸਲੀਤਾ ਆ ਗਿਆ ਪਾਜੀ ਸਲੀਤਾ ਹਾਂ ਇਹ ਦੀ ਚੀਜ਼ ਆ ਫੋਟੋ ਦੇਖ ਕੇ ਪਤਾ ਲੱਗਦਾ ਨਾ ਦੀ ਚੀਜ਼ ਆ ਹਾਂ ਕਿ ਦੱਸ ਤੋਂ ਕਈਆਂ ਨੂੰ ਇਹ ਭੁਲੇਖਾ ਰਹਿੰਦਾ ਸ਼ੁਰੂ ਸ਼ੁਰੂ ਚ ਪਰ ਦੱਸ ਤੋਂ ਥੱਲੇ ਨੂੰ ਰੋਡ ਦਿਖਦੀ ਹੈ ਵੀ ਇਹ ਇਧਰ ਨੂੰ ਆ ਦੀ ਚੀਜ਼ ਆ। ਉਦਾਂ ਦੇਖੋ ਮਾਰਚਾ ਅਧੀ ਗਵਾਤਾ ਮੈਂਤੇ ਬਾਸਾ ਇਹ ਠੀਕ ਹੈ ਗੱਲ ਸਹੀ ਤਰੀਕੇ ਨਾਲ ਛੋਟਾ ਹੁਣ ਮਾਰਚਾ ਬਾਸਾ ਕਿਹੜਾ ਹੋਇਆ ਪਹਿਲਾ ਦੂਸਰਾ ਤੀਸਰਾ ਕਿਹੜਾ ਮਾਰਚਾ ਬਾਸਾ ਹੋਇਆ ਉਹ ਗੱਲ ਠੀਕ ਹੈ ਮਾਰਚਾ ਸਹੀ ਤਰੀਕੇ ਨਾਲ ਬਾਸਾ ਪਾ ਲਓ ਜਿੰਨੀ ਕਦਰ ਆਈ ਹੈ ਪਰ ਸਲੀਤੇ ਤੋਂ ਗਲਤ ਹੋ ਗਿਆ ਤੇ ਬਿਲਕੁਲ ਫਾਲਸੋ ਹੋ ਗਿਆ ਇਹ ਇੱਥੋਂ ਦੇਖ ਲੈਂਦੇ ਹਾਂ ਫਾਲਸੋ ਉਹ ਵਹਿਰਾ ਉਹ ਪਹਿਲਾਂ ਵੀ ਫਾਲਸੋ ਸੀਗਾ ਠੀਕ ਹੈ ਜੀ। ਚੌਥਾ ਸਵਾਲ ਇਲ ਸਿਨੈਲੇ ਦਾ ਫਿਗੁਰਾ ਤੋਂ ਵੀਤਾ ਇਲ ਟ੍ਰਾਂਜ਼ੀਟੋ ਆਲੇ ਆਟੋ ਚਿਸਤੈਰਨੇ ਕਿ ਟ੍ਰਾਂਸਪੋਰਟਾਨੋ ਬੈਂਜ਼ੀਨਾ ਵੇਰੋ ਵੇਰੋ ਜੀ ਬਿਲਕੁਲ ਠੀਕ ਹੈ ਕਿਉਂਕਿ ਮਨਾ ਲਾਲ ਗੋਲਿਆਂ ਦਾ ਸਾਰਿਆਂ ਦਾ ਮਤਲਬ ਟ੍ਰਾਂਜ਼ਿਟ ਮਨਾ ਜਾਣਾ ਹੀ ਮਨਾ ਹੈ ਕਿਹੜੇ ਆਟੋ ਚੀਜ਼ ਤਿਆਰ ਨੇ ਹੋ ਗਏ ਟੈਂਕਰ ਜਿਹੜੇ ਟਰਾਂਸਪੋਰਟ ਕਰਦੇ ਬੰਜ਼ੀਨਾ ਹੈ ਨਾ ਜਿਹਨੂੰ ਅੱਗ ਲੱਗ ਸਕਦੀ ਕੋਈ ਵੀ ਮਟੀਰੀਅਲ ਜਿਹਨੂੰ ਅੱਗ ਲੱਗ ਸਕਦੀ ਹੈ ਪੈਰੀਕਲੋਜ਼ੋ ਮਤਲਬ ਫਾਚਿਲਮੈਂਟ ਤੇ ਫੈਮਾਬਲੀ ਕਹਿ ਲਓ ਪੈਰੀਕਲੋਜ਼ੋ ਕਹਿ ਲਓ ਉਹਨਾਂ ਦਾ ਜਾਣਾ ਹੀ ਮਨਾ ਹੈ ਲਾਲ ਗੋਲੇ ਦਾ ਮਤਲਬ ਹੀ ਹੈ ਤਾਂ ਗੱਲ ਠੀਕ ਹੈ ਇਹ ਫੇਰ ਬਸ ਹੋਰ ਤਾਂ ਕੁਛ ਨਹੀਂ। ਇਹਦੇ ਵਿੱਚ ਇੱਕ ਸਵਾਲ ਆਉਂਦਾ ਸ਼ਾਇਦ ਧਿਆਨ ਕਰੋ ਉਹਨਾਂ ਗੱਡੀਆਂ ਦੇ ਉੱਪਰ ਅਟੈਂਸ਼ਨ ਦਿਓ ਨਹੀਂ ਉਹ ਜਾ ਹੀ ਨਹੀਂ ਸਕਦੇ ਧਿਆਨ ਕਿੱਦਾਂ ਦੇਣਾ ਸੀ ਉਹ ਸਵਾਲ ਗਲਤ ਹੈਗਾ ਧਿਆਨ ਦਿਓ ਨਹੀਂ। ਆ ਫੋਟੋ ਤੁਹਾਨੂੰ ਦਿਖਦੀ ਹੋਣੀ ਹੈ ਜੇ ਹੈ ਨਾ ਗੱਡੀ ਦੇ ਕਾਲੀ ਗੱਡੀ ਦੇ ਨਾਲ ਡਿਸਕੰਟੀਨਿਊ ਲਾਈਨ ਹੈ ਉਹਦੇ ਨਾਲ ਕੰਟੀਨਿਊ ਲਾਈਨ ਹੈ ਇਹ ਹਾਲਾਤ ਤੁਹਾਨੂੰ ਪਤਾ ਹੋਣਾ ਚਾਹੀਦਾ ਤੇ ਸਵਾਲ ਆਪਾਂ ਹੁਣ ਪੜ੍ਹਦੇ ਹਾਂ। ਆਪਣਾ ਸ਼ੋਰਟ ਤਰੀਕਾ ਹੋਵੇ ਉਹਦੇ ਨਾਲ ਪੜ੍ਹ ਲਿਆ ਕਰੋ ਜਿੱਦਾਂ ਤੁਹਾਨੂੰ ਠੀਕ ਲੱਗੇ ਪਰ ਮੈਂ ਪੂਰਾ ਪੜ੍ਹਦਾ। ਰਿਸਪੈਕਟੋ ਅਲ ਵੀਕਲੋ ਕੇ ਪ੍ਰੋਚੈਦੇ ਨੈਲ ਸੈਂਸੋ ਦੇ ਲਾ ਫਰੇਚਾ ਲਾ ਸਤ੍ਰੀਸ਼ਾ ਦਿਸ ਕੰਟੀਨਿਊਨ ਫਿਗੂਰਾ ਸਿਤ੍ਰੋਵਾ ਸੂਬਿਤੋ ਦੁਪੋ ਉਨਾ ਕੂਰਵਾ ਬਿਲਕੁਲ ਠੀਕ ਹੈ ਵੇਰੋ ਹਾਂ ਕਿਉਂਕਿ ਇਹ ਜਿਹੜੀ ਹਾਲਾਤ ਹੈ ਸਾਨੂੰ ਉਹਦੀ ਪਤਾ ਲੱਗਦਾ ਕਿ ਕਾਲੀ ਦੇ ਨਾਲ ਡਿਸਕੰਟੀਨਿਊ ਮਤਲਬ ਖਤਰਾ ਪਿੱਛੇ ਚੱਲ ਗਿਆ ਦੋਪੋ ਕੂਰਵਾ ਦੋਪੋ ਇੰਕਰੋਚੋ ਦੋਪੋ ਪਸਾਜੋ ਲਿਵੈਲੋ ਤੇ ਹੋਰ ਕੀ ਕਹਿ ਸਕਦੇ ਹਾਂ ਜਾਂ ਜੇ 200 ਹੋਊਗੀ ਤਾਂ ਉਹਦਾ ਦਿਚੇਤਾ ਹੋਊਗਾ ਉੱਥੇ ਮਿਲੂਗਾ ਇੱਦਾਂ ਤੇ ਆਪਾਂ ਦੂਜੇ ਪਾਸੇ ਜਾ ਸਕਦੇ ਹਾਂ ਬਸ ਇੰਨੇ ਪਿੱਛੇ ਰਹਿ ਗਿਆ ਭਾਜੀ ਹਾਂਜੀ ਖਤਰਾ ਮੈਂ ਕਿਹਾ ਪਿੱਛੇ ਰਹਿ ਗਿਆ ਖਤਰਾ ਪਿੱਛੇ ਰਹਿ ਗਿਆ ਹਾਂ ਖਤਰਾ ਪਿੱਛੇ ਰਹਿ ਗਿਆ ਇਹੀ ਸੇਮ ਫੋਟੋ ਦੂਸਰੀ ਵੀ ਹੈਗੀ ਹੈ ਜਿਹ ਚ ਖਤਰਾ ਆਉਣ ਵਾਲਾ ਉਹ ਚ ਕੰਟੀਨਿਊ ਲਾ ਦਿੱਤਾ ਤੇ ਉਹ ਫੇਰ ਪ੍ਰੀਮਾ ਹੋਗੀ ਪ੍ਰੀਮਾ 200 ਪ੍ਰੀਮਾ ਮਤਲਬ ਪ੍ਰੀਮਾ 200 ਦਾ ਸਲੀਤਾ ਹੋ ਗਿਆ ਬਾਕੀ ਆਪਾਂ ਨੂੰ ਪਤਾ ਹੈ ਪ੍ਰੀਮਾ ਕੋਰਵਾ ਉਹ ਪ੍ਰੀਮਾ ਵਰਡ ਆ ਜਾਣਾ ਤਾਂ ਬਿਲਕੁਲ ਗੱਲ ਇਹ ਦੋਪੋ ਵਾਲਾ ਠੀਕ ਹੈ ਇਹਦੇ ਵਿੱਚ ਵੇਰੋ। ਛੇਵਾਂ ਸਵਾਲ ਇਲ ਸਿਨੈਲੇ ਰਫੀਗੁਰਾ ਤੋਂ ਇੰਦਿਕਾ ਕਿ ਸੀ ਪੋ ਪਰਕੇ ਜਾ ਰਹੇ ਤੂਤੀ ਈ ਜੋਰ ਨੇ ਨੈਲਾ ਫਾਸ਼ਾ ਔਰ ਆਰੀ ਇੰਦਿਕਾ ਤਾ ਫਾਲਸਾ ਭਾਜੀ ਫਾਲਸਾ ਭਾਜੀ ਫਾਲਸਾ ਭਾਜੀ ਫਸਤੀ ਵੀ ਫਸਤੀ ਵੀ ਜੋ ਨਹੀਂ ਭਾਜੀ ਬਿਲਕੁਲ ਫਾਲਸੋ ਹੈ ਇਹ ਤੂਤੀ ਜੋਰਨੀ ਤੋਂ ਗਲਤ ਹੋ ਗਿਆ ਪਰ ਕੇਜੋ ਤਾਂ ਕਰ ਸਕਦੇ ਆ ਤੂਤੀ ਜੋਰਨੀ ਨਹੀਂ ਜੋਰਨੀ ਫਸਤੀ ਵੀ ਵਰਡ ਆਣਾ ਜ਼ਰੂਰੀ ਸੀ ਹੈ ਨਾ ਬਾਕੀ ਔਰਾਰੀਓ ਤਾਂ ਠੀਕ ਹੈ ਚਲੋ ਤੇ ਇੱਥੋਂ ਗਲਤ ਹੋ ਗਿਆ ਇਹ ਪਾਰਕਿੰਗ ਆਥੋਰਾਈਜ਼ਡ ਹੈ ਨਾ ਆਥੋਰਾਈਜ਼ਡ ਪਾਰਕਿੰਗ ਹੈ ਬਾਕੀ ਤਾਂ ਹੋਰ ਚ ਕੋਈ ਵੈਲਿਡਿਟੀ ਹੈ ਨਹੀਂ ਗੀ ਠੀਕ ਹੈ ਇਹ ਸਵਾਲ ਅੱਛਾ ਇਹ ਸਵਾਲ ਗਲਤ ਹੋ ਗਿਆ ਹੋਇਆ ਦੇਖ ਲਓ ਕਈ ਵਾਰ ਪੜ੍ਹਨ 'ਚ ਹੈ ਨਾ ਜਿਹਨੂੰ ਪੜ੍ਹਨਾ ਨਹੀਂ ਆਉਂਦਾ ਹੋਵੇ ਤਾਂ ਕਿੰਨੀ ਮੁਸ਼ਕਲ ਹੈ ਅਤੇ ਹੋ ਜਾਂਦਾ ਭੁਲੇਖਾ ਲੱਗ ਜਾਂਦਾ ਸ਼ਾਇਦ ਪਤਾ ਨਹੀਂ ਉੱਥੇ ਕੰਪਿਊਟਰ ਦੀ ਵੀ ਪ੍ਰੋਬਲਮ ਦੱਸਦੇ ਸੀਗੇ ਉਹ ਟੱਚ ਕਰਨ 'ਚ ਪ੍ਰੋਬਲਮ ਆਉਂਦੀ ਹੈ ਥੋੜ੍ਹਾ ਜਿਹਾ ਚੀਜ਼ ਦਾ ਵੀ ਧਿਆਨ ਰੱਖਿਓ। ਸੱਤਵਾਂ ਸਵਾਲ ਕੁਆਂਦੋ ਸੀ ਬੋਲੇ ਕੰਬਿਆਰੇ ਕੁਰਸੀਆ ਬਿਜ਼ੋਨੀਆ ਕੰਟਰੋਲਾਰੇ ਕਿ ਸੁੱਲਾ ਕੁਰਸੀਆ ਕੇ ਸੀ ਬੋਲੇ ਅਕੁਪਾਰੇ ਨੋਨ ਸਟਿਆਨੋ ਅਰੀਵਾਂਦੋ ਅਲਤਰੀ ਵੀ ਕੋਲੀ ਬਿਲਕੁਲ ਗੱਲ ਠੀਕ ਹੈ ਜਦੋਂ ਵੀ ਆਪਾਂ ਬੋਲੇ ਕੰਬਿਆਰੇ ਕੁਰਸੀਆ ਕੁਰਸੀਆ ਬਦਲਣਾ ਹੈ ਉਹ ਚਾਹੇ ਆਪਾਂ ਯੂ ਟਰਨ ਕਰਨਾ ਹੈ ਚਾਹੇ ਆਪਾਂ ਓਵਰਟੇਕ ਕਰਨਾ ਹੈ ਚਾਹੇ ਆਪਾਂ ਸੱਜੇ ਪਾਸੇ ਨੂੰ ਕੁਰਸੀ ਚ ਹੋਣਾ ਕਿ ਸੱਜੇ ਮੁੜਨਾ ਕੁਰਸੀ ਚੇਂਜ ਕਰਦੇ ਹੀ ਆਪਾਂ ਤਾਂ ਇਹ ਸਵਾਲ ਕਿਤੇ ਵੀ ਆ ਜਾਏ ਓਵਰਟੇਕ ਚ ਆ ਜਾਏ ਚਾਹੇ ਜਿੱਥੇ ਮਰਜ਼ੀ ਆ ਜਾਏ
ਕੰਟਰੋਲ ਆਲੇ ਤਾਂ ਕਰਨਾ ਹੀ ਹੈ ਕਿ ਅਲਤਰੀ ਵੀ ਕੋਲੀ ਨਾਂ ਦੇ ਹੁਣ ਨੌਨ ਸਿਆਨੂੰ ਅਲਤਰੀ ਵੀ ਕੋਲੀ ਅਰੀ ਬੰਦ ਇਹ ਗੱਲ ਠੀਕ ਹੈ ਮਾੜਾ ਜਿਹਾ ਮਿਊਟ ਕਰ ਲਿਓ ਤੇ ਇਹ ਸਵਾਲ ਫਿਰ ਮੈਨੂੰ ਮਿਊਟ ਕਰਨਾ ਪਿਆ ਸਾਰਿਆਂ ਨੂੰ ਤੇ ਇਹ ਗੱਲ ਠੀਕ ਹੈ ਇਹ ਹਮੇਸ਼ਾ ਚੈੱਕ ਕਰਨਾ ਹੈ ਕਿ ਪਿੱਛੋਂ ਨਾ ਕੋਈ ਹਰਕਤ ਕਰਦਾ ਹੋਵੇ ਅੱਗੋਂ ਨਾ ਕਰਦਾ ਹੋਵੇ ਤੇ ਲੀਬਰੋ ਤਾਂ ਹੋਵੇ ਖਾਲੀ ਜਗ੍ਹਾ ਤਾਂ ਹੋਵੇ ਹੀ ਹੋਵੇ ਜਦੋਂ ਵੀ ਕੋਈ ਹਰਕਤ ਕਰਨੀ ਹੈ ਇਕੱਲਾ ਬਦਲਣਾ ਕੁਰਸੀਆਂ ਨਹੀਂ ਲੀਬਰੋ ਵੀ ਹੋਵੇ ਜਗ੍ਹਾ ਤੇ ਅੱਗੋਂ ਪਿੱਛੋਂ ਕਿਸੇ ਨੇ ਹਰਕਤ ਨਾ ਕੀਤੀ ਹੋਵੇ ਤੇ ਬਿਨਾਂ ਕਰਿਆਰੇ ਇੰਤਰਾਲ 'ਚੋਂ ਸਾਰੇ ਕੰਮ ਕਰਨੇ ਹੈ ਬਸ ਕਿ ਇੰਡੀਕੇਟਰ ਵਗੈਰਾ ਦੇਣੇ ਹੈ ਤੇ ਇਹ ਸਾਰੀਆਂ ਗੱਲਾਂ ਠੀਕ ਹੈ ਜੀ ਅੱਠਵਾਂ ਸਵਾਲ ਦੁਰਾਂਤੇ ਲਾ ਸੋਸਤਾ ਕੰਦੂਸ਼ਨ ਤੇ ਨੋਨ ਪੋ ਅਲੋਂਤਾ ਨਾਰਸੀ ਦਲ ਵੀ ਕੋਲੋ ਫਿਰ ਪਿਉ ਦੀ ਤਰੇ ਹੋਰੇ ਤਾਂ ਇਹ ਫਾਲਸ ਹੋਈ ਹੈ ਸੋਸਤੇ ਦੇ ਦੌਰਾਨ ਡਰਾਈਵਰ ਨੋਨ ਪੋ ਅਲੋਂਤਾ ਨਾਰਸੀ ਦੂਰ ਨਹੀਂ ਜਾ ਸਕਦਾ ਨਹੀਂ ਕਦੋਂ ਨਹੀਂ ਦੂਰ ਜਾ ਸਕਦਾ ਫਿਰ ਮਾਤੇ ਦੇ ਦੌਰਾਨ ਹਾਂ ਫਿਰ ਮਾਤੇ ਚ ਪਰੰਤੋ ਰਹਿਣਾ ਪੈਂਦਾ ਹੈ ਨਾ ਫਿਰ ਮਾਤੇ ਵਿੱਚ ਪਰੰਤੋ ਰਹਿਣਾ ਪੈਂਦਾ ਤੇ ਦੂਰ ਨਹੀਂ ਜਾ ਸਕਦੇ ਤੇ ਸੋਸਤੇ ਦੌਰਾਨ ਤਾਂ ਜ਼ਰੂਰ ਜਾਂਦੇ ਹਾਂ ਆਪਾਂ ਗੱਡੀ ਨੂੰ ਪਾਰਕ ਕਰਕੇ ਜਾ ਹੀ ਸਕਦੇ ਤੇ ਇੱਥੋਂ ਗਲਤ ਹੋ ਗਿਆ ਇਹ ਫਾਲਸੋ ਸੋਸਤਾ ਦਾ ਇੱਕ ਹੋਰ ਨਾਮ ਹੈ ਅੱਛਾ ਜਿੱਦਾਂ ਹੁਣ ਫਿਰ ਮਾਤਾ ਤਾਂ ਪਤਾ ਹੀ ਆਪਾਂ ਨੂੰ ਸਵਾਰੀ ਲੈਣਾ ਤਾਰਨਾ ਮੋਟੀ ਜਿਹੀ ਗੱਲ ਹੈ ਸੋਸਤਾ ਵੀ ਗੱਡੀ ਨੂੰ ਬੰਦ ਕਰਕੇ ਆਪਾਂ ਆਪਣੇ ਘਰ ਆ ਗਏ ਜਾਂ ਜਿੱਥੇ ਵੀ ਸੋਸਤਾ ਹੋ ਗਿਆ ਇਹ ਤਾਂ ਨੋਰਮਲ ਨਾਮ ਹੈ ਸੋਸਤਾ ਦਾ ਦੂਸਰਾ ਨਾਮ ਹੈਗਾ ਹੈ ਸੁਸਪੈਂਸੀਓਨੇ ਪੋਰਤਰਾਤਾ ਨੈਲ ਟੈਂਪੋ ਇੱਦਾਂ ਵੀ ਕਹਿੰਦੇ ਸਸਪੈਂਡ ਤਾਂ ਕੀਤਾ ਪਰ ਫਿਰ ਟੈਂਪੋ ਲੰਬੇ ਟਾਈਮ ਵਾਸਤੇ ਉਹ ਤਾਂ ਨਾਮ ਇਹਦਾ ਇਹ ਵੀ ਹੈਗਾ ਇੱਕ ਥਾਂ ਤੇ ਫਿਰ ਮਾਤੇ ਦਾ ਦੂਸਰਾ ਨਾਮ ਹੈਗਾ ਹੈ ਟੈਂਪੋਰਾਨੀਆ ਸਸਪੈਂਸੀਓਨੇ ਟੈਂਪਰੇਰੀ ਸਸਪੈਂਡ ਕਰਨਾ ਉਹਦਾ ਨਾਮ ਫਿਰ ਮਾਤਾ ਹੈ ਤੇ ਇਹ ਨਾਮ ਵੀ ਹੈਗੇ ਦੋ ਮਾੜਾ ਜਿਹਾ ਯਾਦ ਰੱਖਿਓ ਜੇ ਕਿਤੇ ਹੋਵੇ ਅੱਠਵਾਂ ਸਵਾਲ ਗਲਤ ਹੋ ਗਿਆ ਜੀ ਨੋਮਾ ਲਾ ਵਿਜ਼ੀਏਰਾ ਦਲ ਕਾਸਕੋ ਦੇਵੇ ਗਾਰੰਟੀ ਰੇ ਲਾ ਪੈਰਫੈਟਾ ਵਿਜ਼ੀਓਨੇ ਕੋਨ ਕੁਆਲੁੰਕੁਏ ਕੰਡੀਸ਼ਨੇ ਦੀ ਲੂਚੇ ਓ ਇਲੂਮੀਨੇਸ਼ਨ ਵੈਰੋ ਜੀ ਭਾਜੀ ਇਹ ਸਵਾਲ ਤੇ ਪਤਾ ਮੈਨੂੰ ਵੈਰੋ ਅਦਾ ਸਮਝ ਨਹੀਂ ਆਉਂਦੀ ਚੰਗੀ ਤਰ੍ਹਾਂ ਲੂਚੇ ਲਮੀਨੋਜ਼ੇ ਇਹਦੀ ਨਹੀਂ ਸਮਝ ਆਉਂਦੀ ਬਸ ਠੀਕ ਹੈ ਮੈਂ ਦੱਸਦਾ ਵਿਜ਼ੀਏਰਾ ਦਲ ਕਾਸਕੋ ਹੈ ਜਿਹੜਾ ਹੈਲਮਟ ਦਾ ਸ਼ੀਸ਼ਾ ਹੈ ਮੋਰੇ ਉਹ ਗਰੰਟੀ ਦੇਵੇ ਪਰਫੈਕਟਾ ਵਿਜ਼ੀਓ ਨੇ ਪਰਫੈਕਟ ਵਿਜ਼ਨ ਸਾਫ ਦੇਖਣ ਦੀ ਗਰੰਟੀ ਦੇਵੇ ਕੋਨ ਕੁਆਲੁੰਕੁਏ ਕੋਈ ਵੀ ਕੰਡੀਸ਼ਨ ਲਾਈਟ ਦੀ ਉਹ ਇਲੂਮੀਨੇਸ਼ਨ ਨੇ ਰੋਸ਼ਨੀ ਦੀ ਕਿਸੇ ਵੀ ਕੰਡੀਸ਼ਨ ਦੇ ਵਿੱਚ ਉਹ ਪਰਫੈਕਟ ਵਿਜ਼ਨ ਦੀ ਗਰੰਟੀ ਦੇਵੇ ਇਹ ਨਾ ਜਿਹਨੂੰ ਆਪਾਂ ਇੱਦਾਂ ਕਹੀਏ ਵੀ ਦਿਨੇ ਤਾਂ ਵਧੀਆ ਦਿਖਦਾ ਦਿਨੇ ਤਾਂ ਠੀਕ ਦਿਖਦਾ ਪਿੱਛੋਂ ਪਰ ਸ਼ਾਮ ਨੂੰ ਜਦੋਂ ਲਾਈਟਾਂ ਪੈਂਦੀਆਂ ਉਦੋਂ ਨਹੀਂ ਦਿਖਦਾ ਮੰਨ ਲਓ ਤਾਂ ਉਹ ਗਲਤ ਹੈ ਵੀ ਲਾਈਟਾਂ ਪੈਂਦੀਆਂ ਉਦੋਂ ਵੀ ਦਿਖਣਾ ਚਾਹੀਦਾ ਹੈ ਕੋਨ ਕੁਆਲੁੰਕੁਏ ਕੰਡੀਸ਼ਨ ਨੇ ਕਿਸੇ ਵੀ ਕੰਡੀਸ਼ਨ ਵਿੱਚ ਹੈਨਾ ਤਾਂ ਉਹ ਨਹੀਂ ਆਪਾਂ ਕਹਾਂਗੇ ਵੀ ਉਦੋਂ ਠੀਕ ਹੈ ਉਦੋਂ ਨਹੀਂ ਕਿਸੇ ਵੀ ਕੰਡੀਸ਼ਨ 'ਚ ਉਹ ਗਾਰੰਟੀ ਰੇ ਪਰਫੈਕਟ ਹੈ ਵਿਜ਼ੀਓ ਨੇ ਪਰਫੈਕਟ ਦਿਖਦਾ ਹੋਵੇ ਤਾਂ ਗੱਲ ਠੀਕ ਹੈ ਯਾਨੀ ਕਿ ਉਹ ਵਿੱਚ ਵਰਡ ਆਉਂਦਾ ਨੋਨ ਰੀਗਾਤਾ ਰੀਗੇ ਨਾ ਹੋਣ ਲੈਣਾ ਨਾ ਹੋਣ ਦੰਨੇ ਜਾਤਾ ਨਾ ਹੋਵੇ ਰੀਗਾਤਾ ਨਾ ਹੋਵੇ ਹੈਨਾ ਕੋਈ ਵੀ ਕੰਡੀਸ਼ਨ 'ਚ ਗਰੰਟੀ ਦੇਵੇ ਹਰ ਕੰਡੀਸ਼ਨ ਦੇ ਵਿੱਚ ਠੀਕ ਹੈ ਨੋਮਾ ਸਵਾਲ ਠੀਕ ਹੈ ਜੀ ਦਸਵਾਂ ਸੇ ਉਹਨੂੰ ਫੈਰੀਤੋ ਦੈਲਾ ਸਤਰਾਦਾ ਹੈ ਇਨਸਤਾਤੋ ਦੀ ਇਨਕੋਨਸ਼ੈਂਸਾ ਇਹ ਫਾ ਫਤੀਕਾ ਆ ਰਿਸਪੀਰਾਰੇ ਬਿਜ਼ੋਨੀਆ ਲਿਬਰਾਰੇ ਸੂਬੀਤੋ ਇਲ ਨਾਜ਼ੋ ਇਹ ਲਾ ਬੋਕਾ ਦਾ ਇਵੈਂਟੁਅਲੀ ਵੇਰੋ ਕਿੱਥੋਂ ਕਿੱਥੋਂ ਵੇਰੋ ਕੀਤਾ ਤੁਸੀਂ ਜ਼ਿਆਦਾ ਵੈਸੇ ਹਾਂ ਨੱਕ ਤੇ ਮੂੰਹ ਸਾਫ ਕਰ ਦੋ ਹਾਂ ਉਦੋਂ ਯਾਦ ਰਹਿੰਦਾ ਨੱਕ ਤੇ ਮੂੰਹ ਸਾਫ ਕਰ ਦੋ ਉਹਦਾ ਜੇ ਸਤਾਤੋ ਦੀ ਇਨਕੋਸ਼ੈਂਸਾ ਬੇਹੋਸ਼ੀ ਦੀ ਹਾਲਤ ਚ ਹੈ ਤੇ ਸਾਹ ਔਖਾ ਆ ਰਿਹਾ ਉਹਨੂੰ ਤੇ ਨੱਕ ਮੂੰਹ ਸਾਫ ਕਰੋ ਕਿ ਸਾਹ ਉਹਨੂੰ ਸੌਖਾ ਆਵੇ ਹੈਨਾ ਫਿਰ ਆਪਾਂ ਨੇ ਕਹੀ ਹੈ ਵੀ ਚੈੱਕ ਕਰੋ ਉਹਨੂੰ ਬੇਹੋਸ਼ ਬੰਦੇ ਨੂੰ ਉਹਦਾ ਮਿਤਿੰਦੋ ਨਾ ਮਾਨੋ ਹੱਥ ਰੱਖ ਕੇ ਹੈਨਾ ਪਾਰ ਤੇ ਲਤਰਾਲੇ ਬਾਸਾ ਸਾਈਡ ਤੇ ਹੱਥ ਰੱਖ ਕੇ ਛਾਤੀ ਤੇ ਦੇਖੋ ਸਾਹ ਲੈ ਰਿਹਾ ਕਿ ਨਹੀਂ ਉਹ ਵੀ ਸਵਾਲ ਠੀਕ ਹੈ ਫਿਰ ਉਹਨੂੰ ਕੰਟਰੋਲ ਆ ਰਹੇ ਸਪੇਸੋ ਬਾਰ ਬਾਰ ਚੈੱਕ ਕਰੋ ਕਿਉਂਕਿ ਬੇਹੋਸ਼ ਹੈ ਉਹਨੂੰ ਪੀਣ ਨੂੰ ਨਹੀਂ ਦੇਣਾ ਕੁਛ ਵੀ ਕਿਉਂਕਿ ਬੇਹੋਸ਼ ਹੈਨਾ ਤੇ ਬਸ ਇੰਨੀ ਕੁ ਗੱਲਾਂ ਤੇ ਉਹਦੀ ਪੋਜੀਸ਼ਨ ਜਿਹੜੀ ਹੈ ਪੋਜੀਸ਼ਨ ਜੋ ਕਦੂ ਅਸੀਂ ਵੀ ਤੂਥਾ ਬਿਠਾ ਦਿਓ ਜੀ ਇੱਦਾਂ ਬਿਠਾ ਇੱਦਾਂ ਕਰ ਦਿਓ ਗੰਭੀਰ ਸੋਲੇ ਬਾਤੇ ਕਰ ਦਿਓ ਨਹੀਂ ਬੇਹੋਸ਼ੀ ਦੀ ਹਾਲਤ ਦਾ ਸਵਾਲ ਕੋਈ ਹੈ ਹੀ ਨਹੀਂ ਗਾ ਉੱਦਾਂ ਇਹਨੂੰ ਟੇਢਾ ਕਰਕੇ ਲੰਮਾ ਪਾਉਣਾ ਪੈਂਦਾ ਉਹਦਾ ਸਵਾਲ ਕੋਈ ਨਹੀਂ ਗਾ ਪੋਜੀਸ਼ਨ ਦਾ ਹੋਰ ਹੀ ਕਹੀ ਜਾਂਦਾ ਤਾਂ ਉਹ ਸਾਰੇ ਗਲਤ ਹੈ ਤੇ ਇਹ ਬੇਹੋਸ਼ੀ 'ਚ ਨੱਕ ਮੂੰਹ ਸਾਫ਼ ਕਰੋ ਤੇ ਬਾਕੀ ਆਪਾਂ ਗੱਲਾਂ ਕਰ ਲਈਆਂ ਫਿਰ ਉਹ ਬਿਲਕੁਲ ਵਧੀਆ ਇਹ ਤਾਂ ਹੋ ਗਿਆ ਅਗਲਾ ਪੇਜ ਕੱਢਦੇ ਹਾਂ ਜੀ ਮਾੜਾ ਜਿਹਾ ਮਿਊਟ ਕਰ ਲਓ ਜਿਹਦੇ ਪਿੱਛੇ ਆਵਾਜ਼ ਆਉਂਦੀ ਹੋਈ 11ਵਾਂ ਸਵਾਲ
इन विच इनानसा दी अत्रा वर्षा मैन तो पैदो नाले। अच्छा इस तो पहला मैं कहना सारे जने अपनी स्पिड आईडी बना के रखो, पेपर पाने तो आके 2 घंटे बाद अपना स्पिड दे नाल अपना दी केस ता कर दो अपनी साइट ते जाके, बड़ा सौखा है। तो 10-10 घंटे में थोड़ा पेपर घर आ जाना, तो वेट नहीं करनी पैंदे रिजल्ट दी। तो स्पिड तो वैसे भी जरूरी है, तो मेरे हिसाब बना के रखो, नहीं तो फिर दिक्कत आती कई बार। भारी भाजी ऑटोमेटिक चढ़ जाएगा उत्ते मेरी हाँ बड़ी स्पिड बनी है, तो उस साइट के स्पिड के नाल ही इंटर करना पैना आप, फिर उस अपना डेट भरो पेपर की, वो वीडियो बनाए हुए हर तरह की। स्पिड भरनी पैनी भाजी जो एग्जाम देने जाना? नहीं नहीं उत्थे नहीं भरनी, ये तो एग्जाम घरे बैठे रिजल्ट का सकैदा लैन वास्ते गल कर लिया। हाँ सकैदा, नहीं तो फिर हम फोटो फाटो फिर ना साफ आती तो ना सूत नहीं आता फिर काम, है ना। तो मेरे हिसाब न स्पिड सारे जन बना के रखो, वैसे भी जरूरी ना डाकखाने च बना लो, बाकी होर भी कई फ्री भी बनाते, बाकी डिपेंड करता है ना। चलो जी 11वां सवाल, इन विच इनानसा दी अत्रा वर्षा मैन तो पैदो नाले, इल कोंदू शैन ते देवे कंसीदरारे, के सेल पैदोने ऐसी है फरमातो इन मैजो अल स्त्रीशे दिल अत्रा वर्षा मैन तो सिनीफिका के आ रिन उन्चातो अल सुओ दरीतो दी पसारे। फालसो भाजी? फालसो जी। फालसो रिन उच्चे तो है फालसो, रिन उच्चे फालसो भाजी गड्डी नु फालसो ले जी ओ गबे खड़ा। इस सवाल फालसो ही है, ਉਦਾਂ ਆਪਾਂ ਕਹਿ ਦਈਏ ਹੋ ਕਿਤੇ ਰੇਨੂੰ ਇਸ਼ਾਰੇ ਪੜ੍ਹਦੇ ਹਾਂ ਕਿ ਆਪਾਂ ਕੈਂਸਲ ਕਰ ਦਿਓ ਓਵਰਟੇਕ, ਕੈਂਸਲ ਕਰ ਦਿਓ ਰੇਨੂੰ ਇਸ਼ਾਰੇ ਕਰ ਦਿਓ, ਕੈਂਸਲ ਕਰ ਦਿਓ ਜੇ ਤੁਹਾਨੂੰ ਲੱਗਦਾ, ਉਹ ਗੱਲਾਂ ਤਾਂ ਠੀਕ ਹੈਗੀਆਂ, ਪਰ ਇਹ ਰੇਨੂੰ ਛਾਤੋ ਵਾਲਾ ਹੋਰ ਗੱਲ ਹੈ ਕਿ ਅਤਰਾ ਵਰਸਾ ਮੈਂਤੋ ਦੇ ਨੇੜੇ, ਪੈਦਲਾਂ ਦੀ ਕਰੋਸਿੰਗ ਦੇ ਨੇੜੇ, ਕੁੰਦੂ ਸ਼ੈਂ ਤੇ ਦੇਵੀ ਕੰਸੀ ਦੇ ਧਿਆਨ ਚ ਕਰ ਲਵੇ ਕਿ ਸੇ ਇਲ ਪੈਦੋ ਨੇ ਜੇ ਪੈਦਲ ਫਿਰ ਮਾਤੋ ਇਨ ਮੈਜ ਵਾਲੇ ਸਤਰੀਸ਼ੇ ਲੈਣਾ ਦੇ ਵਿਚਾਲੇ ਖੜ ਗਿਆ ਘਬਰਾ ਕੇ। ਸਿਨੀਫਿਕਾ ਇਹਦਾ ਮਤਲਬ ਹੈ ਕਿ ਆ ਰੇਨੂੰ ਛਾਤੋ ਨੇ ਕੈਂਸਲ ਕਰਤਾ ਹੈ ਆਪਣਾ ਦਰੀਤੋ ਦੀ ਪਸਾਰੇ, ਨੰਗਣ ਦਾ ਹੱਕ ਖਤਮ ਕਰਤਾ, ਏਦਾਂ ਥੋੜੀ ਹੁੰਦਾ, ਇਹ ਗਲਤ ਗੱਲ ਹੈ, ਫਾਲਸੋ। ਤਾਂ ਵੀ ਆਪਾਂ ਹੌਲੀ ਚੱਲਣਾ, ਇਹ ਗੱਲ ਦਾ ਧਿਆਨ ਰੱਖਣਾ ਕਿ ਉਹ ਰੁਕ ਸਕਦਾ, ਪੁੱਠਾ ਮੁੜ ਸਕਦਾ, ਬੱਚੇ ਵੀ ਇੱਦਾਂ ਕਰ ਸਕਦੇ, ਬਜ਼ੁਰਗ ਵੀ ਇੱਦਾਂ ਕਰ ਸਕਦੇ, ਇਸ ਚੀਜ਼ ਦਾ ਧਿਆਨ ਰੱਖਣਾ ਹੈ, ਇਹ ਨਹੀਂ ਹੈ ਉਹਦਾ ਮਤਲਬ ਕਿ ਉਹਨੇ ਕੈਂਸਲ ਕਰਤਾ, ਗਲਤ। 12ਵਾਂ ਸਵਾਲ ਜੀ, ਇਲ ਸਿਨੇਲੇ ਰਫੀਗਾ ਦੋ ਇੰਦੀਗਾ ਇਨੀਸੀਓ ਦੈਲ ਸੈਂਸੋ ਉਨੀਕੋ ਦੀ ਚਿਰਕਲਸੀਓ ਨੇ। ਬਿਲਕੁਲ ਫਾਲਸੋ ਹੈ, ਸੈਂਸੋ ਉਨੀਕੋ ਵਾਲਾ ਵੀ ਫੋਟੋ ਏਦਾਂ ਦੀ, ਪਰ ਉਹ ਚੋਰਸ ਸਾਈਨ ਹੈ, ਤੀਰ ਦਾ ਨਿਸ਼ਾਨ ਏਦਾਂ ਹੀ ਹੈ, ਪਰ ਚੋਰਸ ਡੱਬਾ ਹੈ, ਇੰਡੀਕੇਸ਼ਨ ਦਾ ਸਾਈਨ ਹੁੰਦਾ ਉਹਦਾ ਹੁੰਦਾ ਸੈਂਸੋ ਉਨੀਕੋ। ਇਹ ਤਾਂ ਹੈਗਾ ਓਬਲੀਗੋ ਹੈ ਡਾਇਰੈਕਸ਼ਨ ਦਰੀਤੋ, ਚੌਂਕ ਦੇ ਉੱਪਰ ਸਿੱਧਾ ਜਾਣਾ ਪੈਣਾ, ਸੱਜੇ ਖੱਬੇ ਨਹੀਂ ਮੁੜ ਸਕਦੇ, ਤੇ ਇਹ ਚ ਸੈਂਸੋ ਉਨੀਕੋ ਦੀ ਗੱਲ ਹੀ ਨਹੀਂ ਕੋਈ ਵੀ। ਫਾਲਸੋ ਸਵਾਲ ਹੈ ਜੀ 12ਵਾਂ, ਫਾਲਸੋ। 13ਵਾਂ, ਲੀ ਅਦੈਤੀ ਆ ਸਰਵੀਸੀ ਦੀ ਪੁਲਿਸੀ ਅਸਤਰਦਾਲੇ ਵੈਂਗੋਨੋਰੀ ਕਨੋਸ਼ੂਤੀ ਦਾਲਾ ਪਾਲੇਤਾ ਬਿਆੰਕ ਇਨੇਰਾ। ਫਾਲਸੋ, ਕਿੱਥੋਂ ਹੋਇਆ ਫਾਲਸੋ? ਇਹ ਬਿਆੰਕਾ ਨੇਰਾ, ਬਿਆੰਕਾ ਤੇ ਰੋਸਾ, ਬਿਲਕੁਲ ਬਿਲਕੁਲ। ਤਾਂ ਮੈਂ ਪੂਰਾ ਪੜ੍ਹ ਦਿੰਦਾ, ਅਦੈਤੀ ਯਾਨੀ ਕਿ ਸਟਾਫ ਸਰਵਿਸੀਓ ਦੀ ਪੁਲਿਸ ਅਸਤਰਦਾਲੇ, ਰੋਡ ਵਾਲੀ ਪੁਲਿਸ ਦਾ ਸਟਾਫ ਜਿਹੜਾ ਹੈ ਪਛਾਣਿਆ ਜਾਂਦਾ ਹੈ ਰਿਕਨੋਸ਼ੂਤੀ ਦਾਲਾ ਪਾਲੇਤਾ ਤਾਂ ਹੁੰਦਾ, ਬਿਆੰਕਾ ਤੇ ਰੋਸਾ ਉਹ ਠੀਕ ਹੈ, ਤੇ ਜਾਂ ਫਿਰ ਉਹ ਪਨੈਲੋ ਦਿਸਤੰਤੀਵੋ ਇੱਕ ਇੱਦਾਂ ਦਾ ਵਰਡ ਵੀ ਆਉਂਦਾ, ਉਹ ਵੀ ਠੀਕ ਹੈ। ਤੇ ਇਸ ਤੋਂ ਬਾਕੀ ਯੂਨੀਫਾਰਮ ਜਿਹਨੂੰ ਆਪਾਂ ਦਿਵੀਜ਼ਾ ਵੀ ਕਹਿੰਦੇ ਹਾਂ, ਵਰਦੀ ਤੋਂ ਪਛਾਣੇ ਜਾਂਦੇ, 3 ਕੁ ਗੱਲਾਂ ਹੈਗੀਆਂ, ਉਹ ਕਹਿੰਦਾ ਗਵੰਤੀਆਂ ਤੋਂ ਪਛਾਣੇ ਜਾਂਦੇ ਆ ਜਾਂ ਬਿਆੰਕਾ ਨੇਰਾ, ਇਹ ਗਲਤ ਹੈਗਾ, ਬਿਲਕੁਲ ਠੀਕ ਹੈ। 14ਵਾਂ, ਸੇ ਸੀ ਪਰਕੋਰੇ ਉਹਨਾਂ ਲੂੰਗਾ ਦੀ ਚੇਜ਼ਾ ਕੌਣ ਕਾਂਬੀਓ ਇਨ ਫੋਲੇ ਇਹ ਅਮਤੋਰੇ ਸਪੈਂਤੋ ਹੈ, ਸੀ ਪੋ ਅਵੇਰੇ ਉਹਨਾਂ ਨੂੰ ਮਾਲੀਆ ਅਲ ਡਿਫਰੈਂਸੀਆਲੇ। ਫਾਲਸੋ, ਇਹ ਉਹੀ ਹੈ, ਜੇ ਤੁਸੀਂ ਲੰਬੀ ਰੋਡ ਹੈ, ਕਾਂਬੀਓ ਇਨ ਫੋਲੇ ਨਿਊਟਰਲ ਗੇਅਰ ਹੈ, ਕੋਈ ਗੇਅਰ ਨਹੀਂ ਗਾ, ਹੁਣ ਮਤੋਰੀ ਸਪੈਂਤੋ ਗੱਡੀ ਕਰਤੀ ਬੰਦ, ਗੇਅਰ ਵੀ ਹੈ ਨਹੀਂ ਕੋਈ ਵੀ, ਤੇ ਲੰਬੀ ਫਿਰ ਗੱਡੀ ਤੇਜ਼ ਹੀ ਹੋ ਜਾਣੀ ਹੈ, ਰੋਕਣ ਵਾਲਾ ਤਾਂ ਕੋਈ ਨਹੀਂ ਉਹਨੂੰ, ਮੋਟਰ ਬੰਦ ਵਿੱਚ ਆਪਾਂ ਨੂੰ ਪਤਾ ਉਹ ਖਾਈ ਆ ਜਾਂਦੀ ਸਾਨੂੰ, ਨਾ ਬ੍ਰੇਕ ਲੱਗਣੀ ਸੌਖੀ ਤੇ ਨਾ ਸਟੇਅਰਿੰਗ, ਨਾ ਜੇਬ ਵਿੱਚ ਪਾਵਰ ਸਟੇਅਰਿੰਗ, ਏਦਾਂ ਸਵਾਲ ਬਣਦਾ। ਪਰ ਇਹ ਕਹਿੰਦਾ ਸੀ ਪੋ ਵੇਰੇ ਉਹਨਾਂ ਆਨੋ ਮਾਲੀ ਆ, ਖਰਾਬੀ ਆ ਜੂਗੀ ਡਿਫਰੈਂਸ਼ੀਅਲੇ, ਡਿਫਰੈਂਸ਼ੀਅਲ ਸਿਸਟਮ ਯਾਨੀ ਕਿ ਗਰਾਰੀਆਂ ਗਰੂਰੀਆਂ ਦੀ ਗੱਲ ਕਰਦੀ ਹੈ, ਜਿਹੜੇ ਟਾਇਰਾਂ ਦੇ ਵਿੱਚ ਗਰਾਰੀਆਂ ਆਉਂਦੀਆਂ ਪਿੱਛੇ, ਤਾਂ ਨਹੀਂ ਉਹਨੂੰ ਕੋਈ ਖਰਾਬੀ ਨਹੀਂ ਆਣੀ, ਇਹ ਗਲਤ ਗੱਲ ਹੈ। ਐਕਸੀਡੈਂਟ ਦੇ ਚਾਂਸ ਵੱਧ ਜਾਂਦੇ ਆ, ਡਿਸਟੈਂਸਾ ਦੀ ਫਰੇਨਾ ਤੂਰਾ ਵੱਧ ਜੂਗੀ, ਸਟੇਅਰਿੰਗ ਚ ਘੁਮਾਉਣ ਚ ਜਾਂ ਬ੍ਰੇਕ ਲਾਉਣ ਚ ਡਿਫੀਕਲਟੀ ਡਿਫੀਕਲਟੋਜ਼ ਹੋਊਗਾ, ਬਾਕੀ ਆ ਗੱਲਾਂ ਗਲਤ ਹੈ। ਭਾਜੀ ਅਵੇਰੇ ਅਵਾਰਾ ਇਹਦਾ ਮਤਲਬ ਅਵੇਰੇ ਦਾ ਖਰਾਬ ਹੁੰਦਾ ਨਾ ਭਾਜੀ? ਨਹੀਂ ਅਵੇਰੇ ਅਨੋਮਾਲੀਆ ਖਰਾਬ ਹੈ, ਅਨੋਮਾਲੀਆ ਖਰਾਬ, ਅਵੇਰੇ ਤਾਂ ਹੁੰਦਾ ਰੱਖਣਾ, ਜਿੱਦਾਂ ਕਈ ਵਰਬ ਤੋਂ ਬਣਦਾ ਹੈ, ਅਨੋਮਾਲੀਆ ਹੁੰਦਾ ਖਰਾਬੀ, ਹੋ ਸਕਦੀ ਹੈ ਖਰਾਬੀ।
ਡਿਫਰੈਂਸ਼ੀਅਲ ਸਿਸਟਮ ਚ ਨਹੀਂ ਇਦਾਂ ਨਹੀਂ ਕੁੱਟਦੇ, ਵਾਰੀਆ ਖਰਾਬ ਹੋਣਾ ਭਾਜੀ। ਅਵਾਰੀਆ ਖਰਾਬ, ਹਾਂ ਅਵੇਰੇ ਤਾਂ ਹੋਰ ਵਰਡ ਹੈ, ਕਹਿੰਦਾ ਨਾ ਅਵੇਰੇ ਰੱਖਣਾ ਜਿਹਨੂੰ ਆਪਾਂ ਕਹਿੰਦੇ ਨੇ ਆ ਤੋਂ ਬਣਦਾ। ਅਵਾਰੀਆ ਵੀ ਖਰਾਬੀ, ਗਵਾਸਤੋ ਵੀ ਖਰਾਬੀ, ਅਨੋਮਾਲੀਆ ਵੀ ਖਰਾਬੀ, ਅਨਾਮੋਲੋ ਵਰਡ ਵੀ ਆਉਂਦਾ ਉਹ ਵੀ ਖਰਾਬੀ ਹੈ, ਤਾਂ ਖਰਾਬੀ ਨਹੀਂ ਹੋਣੀ। ਹਾਂ ਇਹ ਆ ਵੀ ਜੇ ਵਧੀਆ ਕੋਈ ਉਹ ਨਹੀਂ ਹੈਗਾ, ਪੱਧਰ ਰੋਡ ਹੈ, ਸਾਫ ਮੈਦਾਨੀ ਇਲਾਕਾ ਹੈ, ਉਹਦੇ ਵਿੱਚ ਤਾਂ ਗੱਡੀ ਜਾਊਗੀ ਰੋਡ ਦੀ, ਪਰ ਜੇ ਤੁਹਾਨੂੰ ਮੋੜ ਮਾੜ ਆ ਗਿਆ ਫਿਰ ਬ੍ਰੇਕ ਨਹੀਂ ਲੱਗਣੀ ਨਾ ਸਟੇਅਰਿੰਗ ਘੁੰਮਣਾ, ਜੇ ਪਾਵਰ ਸਟੇਅਰਿੰਗ ਵਗੈਰਾ ਤਾਂ ਖਰਾਬੀ ਕੋਈ ਨਹੀਂ ਆਉਂਦੀ। ਗਲਤ 15 ਮਾਸ ਵਾਲਾ ਗੱਡੀਆਂ ਦੇਖੀਆਂ ਹੀ ਆਪਾਂ, ਇਲ ਕੰਡੀਸ਼ਨ ਤੇ ਦਿਲ ਵੀਕਲ ਈ ਯੂਨੀਫਿਗੂਰਾ, ਤਾਂ ਇਹ ਦੇਖਣ ਦੀ ਲੋੜ ਨਹੀਂ, ਬੈਕ ਦੀ ਗੱਲ ਹੈ। ਮੂਵ ਇਨ ਦੋਜ਼ ਇਨ ਰੈਟਰੋ ਮਾਰਚਾ ਪੇਰ ਇਮੇਤਰ ਸੀ ਨੈਲਾ ਚਿਰਕਲੋਸੀਓਨੇ ਦੇਵੇ ਅਸੀਓਨਾਰੇ ਲੀ ਇੰਦਿਕਾ ਤੋਰੀ ਦੀ ਦ੍ਰੈਸੀਓਨੇ। ਬਿਲਕੁਲ ਠੀਕ ਹੈ, ਤਾਂ ਇੰਡੀਕੇਟਰ ਦੇਣੇ ਆ, ਧਿਆਨ ਨਾਲ ਬੈਕ ਕਰਨਾ ਹੈ ਨਾ, ਤੇ ਆਪਣੇ ਹੋਰ ਕੀ ਕਰਨਾ ਹੈ, ਧਿਆਨ ਨਾਲ ਬੈਕ ਕਰਨਾ, ਤੇ ਹੋਰ ਨਹੀਂ ਮਾਰਨਾ, ਪਹਿਲ ਸਾਰਿਆਂ ਨੂੰ ਦੇਣੀ ਹੈ। ਆ ਕੀ ਹੋ ਜਾਂਦਾ, ਪਹਿਲ ਸਾਰਿਆਂ ਨੂੰ ਦੇਣੀ ਹੈ, ਹੋਰ ਨਹੀਂ ਮਾਰ, ਕੁਆਤਰੋ ਫੇਚੇ ਨਹੀਂ ਜਗਾਣੇ, ਉਹ ਥੋੜੀ ਇੰਡੀਕੇਟਰ ਜਿਹੜੇ ਜਗਾਣੇ ਜਿਹੜੇ ਪਾਸੇ ਨੇ ਤੁਸੀਂ ਜਾਣਾ, ਤੇ ਹੋਰ ਕੋਈ ਐਡੀ ਗੱਲ ਨਹੀਂ। ਪੈਦਲਾਂ ਨੂੰ ਵੀ ਪਹਿਲ ਦੇਣੀ ਹੈ, ਸ਼ਾਇਦ ਇੱਕ ਸਵਾਲ ਆਉਂਦਾ ਤੁਸੀਂ ਪਹਿਲ ਦਿਓ ਐਚਸਿਓਨੇ ਦਲੇ ਬਿਸ਼ੀ ਕਲੇਤੇ, ਲਾਸਟ ਵਿੱਚ ਲਿਖਿਆ ਹੁੰਦਾ ਐਚਸਿਓਨੇ ਛੱਡ ਕੇ ਬਿਸ਼ੀ ਕਲੇਤੇ, ਉਹ ਗਲਤ ਹੈ, ਉਹ ਸਾਰੇ ਹੀ ਗਲਤ ਹੈ, ਛੱਡ ਕੇ ਸਾਈਕਲਾਂ ਨੂੰ ਨਹੀਂ, ਜਿੱਥੇ ਮਤਲਬ ਇੱਦਾਂ ਕਿਤੇ ਆ ਜਾਓ ਸਾਈਕਲ ਵੀ ਉਨੀ ਪਾਵਰ ਰੱਖਦੇ, ਉੱਥੇ ਪੈਦਲ ਵੀ ਉਨੀ ਪਾਵਰ, ਸਭ ਨੂੰ ਪਹਿਲ ਦੇ ਕੇ ਫਿਰ ਹੀ ਜਾਣਾ ਹੈ, ਤਾਂ ਛੱਡ ਕੇ ਸਾਈਕਲਾਂ ਨੂੰ ਨਹੀਂ, ਸਾਰੀਆਂ ਗੱਡੀਆਂ ਨੂੰ ਪਹਿਲ ਦੇ ਕੇ ਬੜੇ ਧਿਆਨ ਦੇ ਨਾਲ ਬੈਕ ਕਰਕੇ ਦੇਣਾ, ਮਤਲਬ ਤੁਸੀਂ ਮਾਰਚੇ 'ਚ ਜਾ ਸਕਦੇ ਹੋ, ਤਾਂ ਗਲਤ ਹੋ ਗਿਆ ਜੀ, ਮਤਲਬ ਇੰਡੀਕੇਟਰ ਦੇਣੇ ਆ ਫੇਰ। ਉਹ ਮਾੜਾ ਜਿਹਾ ਮਿਊਟ ਕਰ ਲਓ, ਆ ਲਓ ਮੈਂ ਕਰ ਲੈਂਦਾ ਮਿਊਟ। ਹਾਂਜੀ 16 ਇਨ ਕਾਜ਼ੋ ਦੀ ਮਲੇਸਰੇ ਦੀ ਉਨ ਪਸੇ ਜੇਰੋ ਦੁਰਾਂਤੇ ਲਾ ਚਿਰਕੁਲੇਸੀਓਨੇ ਸੁੱਲਾ ਕਰੇ ਜਾਤਾ ਤੋ ਸਰਦਾਲੇ ਐ ਕੋਨਸੈਂਟੀ ਤੋ ਫਰਮਾਰਸੀ ਸੁੱਲਾ ਕੁਰਸੀਆ ਪੇਰ ਸੋਸਤਾ ਦੀ ਐਮਰਜੈਂਸਾ। ਬਿਲਕੁਲ ਠੀਕ ਹੈ, ਹਾਂ ਕਦੀ ਵੀ ਦੇਖੋ ਕਿਤੇ ਵੀ ਐਮਰਜੈਂਸੀ ਹੋ ਜਾਵੇ, ਹੈ ਨਾ, ਐਮਰਜੈਂਸੀ ਮਤਲਬ ਕਹਿੰਦਾ ਵੀ ਬਿਮਾਰ ਜਾਂ ਗੱਡੀ ਖਰਾਬ ਹੋ ਗਈ, ਫਿਰ ਤਾਂ ਰੁਕਣਾ ਹੀ ਪਊਗਾ, ਇਹ ਤਾਂ ਹੈ ਨਹੀਂ ਗਾ ਵੀ ਗੱਡੀ ਖਰਾਬ ਹੋ ਗਈ ਰੁਕਣਾ ਨਹੀਂ, ਕੀ ਕਰੀਏ ਫਿਰ, ਹੈ ਨਾ, ਬਿਮਾਰ ਹੋ ਗਿਆ ਤਾਂ ਰੁਕਣਾ ਹੀ ਪਊਗਾ ਚਾਹੇ ਜਿੱਥੇ ਮਰਜ਼ੀ ਹੋਵੇ, ਤਾਂ ਇਹ ਵਾਸਤੇ ਆਪਾਂ ਨੂੰ ਹਮੇਸ਼ਾ ਅਲਾਊਡ ਹੈਗਾ। ਹਾਂ ਉਹਦੇ ਉੱਪਰ ਕੋਰਸੀਆ ਦੀ ਸੁਸਤਾ ਦੇ ਜਿਹੜਾ ਐਮਰਜੈਂਸਾ ਹੁੰਦਾ ਕੋਰਸੀਆ ਦੀ ਐਮਰਜੈਂਸੀ, ਉਹਦੇ ਉੱਪਰ ਰੁਕ ਸਕਦੇ ਹਾਂ 3 ਘੰਟੇ ਵਾਸਤੇ, ਇਹ 2 ਗੱਲਾਂ ਸਾਡੀਆਂ ਹੈਗੀਆਂ, ਇਹ ਅਲਾਊਡ ਹੈ ਰੁਕਣਾ ਉਹਦੇ ਉੱਪਰ, ਠੀਕ ਹੈ, ਕਿਤੇ ਵੀ ਰੁਕਣਾ ਪੈ ਜਾਵੇ ਉੱਥੇ ਰੁਕ ਜਾਓ, ਉੱਥੇ ਤਾਂ ਹੈ ਹੀ ਅਲਾਊਡ, ਬਾਕੀ ਰੋਡ ਦੇ ਉੱਪਰ ਕਿਤੇ ਵੀ ਗੱਡੀ ਜੇ ਪ੍ਰੋਬਲਮ ਆ ਜਾਂਦੀ ਹੈ ਤਾਂ ਤੁਹਾਨੂੰ ਰੁਕਣਾ ਪੈ ਸਕਦਾ, ਕੋਈ ਐਡੀ ਗੱਲ ਨਹੀਂ, ਕਿਤੇ ਵੀ ਰੁਕਣਾ ਪੈ ਸਕਦਾ, ਇਹਦੇ ਵਾਸਤੇ ਕੋਈ ਟੈਨਸ਼ਨ ਨਹੀਂ। ਜੇ ਹਾਂ ਬਿਮਾਰ ਹੋਵੇ ਜਾਂ ਗੱਡੀ ਖਰਾਬ ਹੋਵੇ, ਕਿਤੇ ਵੀ ਤੁਸੀਂ ਰੁਕਦੇ ਹੋ, ਪੁਲਿਸ ਆ ਗਈ ਵੀ ਇੱਥੇ ਕਿਉਂ ਰੁਕੇ, ਹਾਂਜੀ ਬਿਮਾਰ ਜਾਂ ਖਰਾਬ ਹੈ, ਉਸ ਤੋਂ ਬਾਅਦ ਤੁਹਾਡੀਆਂ ਸਾਰੀਆਂ ਗਲਤੀਆਂ ਮਾਫ਼ ਹੈ, 2 ਵਜ੍ਹਾ ਹੋਣੀ ਚਾਹੀਦੀ ਹੈ, ਚਾਹੇ ਕੁਰਸੀਆਂ ਦੇ ਚੱਲੇ ਸੀ ਉਹਨੇ 'ਚ ਵੀ ਹੋਵੇ, ਬਾਹਰ ਨਿਕਲਣ ਵੇਲੇ ਕੁਰਸੀਆਂ ਛੋਟਾ ਜਾਂਦਾ ਉਹਦੇ ਵਿੱਚ ਵੀ ਗੱਡੀ ਰੁਕ ਸਕਦੀ, ਖਰਾਬ ਹੋ ਗਈ ਫਿਰ ਕੀ ਕਰਾਂਗੇ, ਧੱਕਾ ਮਾਰ ਏਦੇ ਥੋੜੀ ਨਿਕਲ ਜੂ ਗੱਡੀ, ਖਰਾਬੀ ਹੋ ਜੇ ਤਾਂ ਗੱਡੀ, ਹਾਂ ਕਿਤੇ ਵੀ ਹੋ ਗਈ ਖਰਾਬ ਹੋ ਗਈ ਤਾਂ ਮਤਲਬ, ਹਾਂ ਉਸ ਤੋਂ ਬਾਅਦ ਗੱਲ ਹੀ ਰਹਿ ਜਾਂਦੀ, ਹਾਂ ਉਸ ਤੋਂ ਬਾਅਦ ਤੁਸੀਂ ਸੋਲੂਸ਼ਨ ਲੱਭੋ ਕਿ ਹੁਣ ਕੋਈ ਹੋਰਾਂ ਨੂੰ ਖਤਰਾ ਨਾ ਪੈਦਾ ਹੋਵੇ, ਉਹਦੀ ਤਿਆਰੀ ਕਰ ਲਓ, ਜੇ ਆਹ 2 ਵਜ੍ਹਾ ਵੱਡੀਆਂ ਹੈਗੀਆਂ ਇਹ 'ਚ ਪੁਲਿਸ ਵਾਲਾ ਤੁਹਾਨੂੰ ਕੁਛ ਨਹੀਂ ਕਹੂਗਾ, ਵੀ ਇੱਥੇ ਤੁਸੀਂ ਸਮਝੀ ਗਏ ਤੁਸੀਂ ਗੱਲ, ਗਵਾਸਤੋ ਅਵਾਰੀਆ ਅਨਾਮੋਲੋ ਜਿਹੜਾ ਹੁਣੀ ਪੜਿਆ ਅਨੋਮਾਲੀ ਹੈ, ਸਭ ਖਰਾਬੀ ਹੈ, ਠੀਕ ਹੈ ਜੀ। 16 ਹੋ ਗਿਆ ਵੇਰੋ, 17 ਲਾ ਸੁਸਪੈਂਸੀਓਨੇ ਦੇ ਲਾ ਪਤੈਂਤੇ ਐ ਡਿਸਪੋਸਤਾ ਕੁਆਂਦੋ ਕੰਡੀਸ਼ਨ ਤੇ ਗਵਿਦਾ ਸੋਤੋ ਲਾਈ ਫੈਤੋ ਦੀ ਸੁਸਤਾਂਸੇਸ ਤੋਂ ਫਿਫਿਸ਼ੈਂਤੇ। ਸਸਪੈਂਸੀਓਨੇ ਦੇ ਲਾ ਪਤੈਂਤੇ ਐ ਡਿਸਪੋਸਤਾ ਕੁਆਂਦੋ ਕੰਡੀਸ਼ਨ ਤੇ ਗਵਿਦਾ ਸੋਤੋ ਲਾਈ ਫੈਤੋ ਦੀ ਸੁਸਤਾਂਸੇਸ ਤੋਂ ਫਿਫਿਸ਼ੈਂਤੇ। ਫਾਸੋ ਜੀ ਇਹ ਸਵਾਲ ਹੈਗਾ ਵੇਰੋ, ਇਹ ਪਤੈਂਤੇ ਸਸਪੈਂਡ ਕਰਨਾ, 4 ਸਜਾਵਾਂ ਹੈ ਨਾ, ਪਹਿਲਾਂ ਤਾਂ ਰੀਤੀਰੋ ਕਰਦੇ ਆ, ਫਿਰ ਸਸਪੈਂਡ ਕਰਦੇ ਆ, ਫਿਰ ਰਿਵੀਜ਼ਨ ਚ ਵੀ ਭੇਜ ਸਕਦੇ ਆ, ਲਾਸਟ ਵਿੱਚ ਰੋਕ ਆ, 4 ਹੈਗੀਆਂ। ਸਸਪੈਂਡ ਕਦੋਂ ਆਰਡਰ ਡਿਸਪੋਜ਼ ਤਾਂ ਕਰਦੇ ਆ, ਜਦੋਂ ਡਰਾਈਵਰ ਗਾਈਡ ਕਰ ਗਵਿਦਾ ਕਰਦਾ ਹੈ ਅੰਡਰ ਇਫੈਕਟ ਦੇ ਸਸਟੈਂਸਿਸ ਤੋਂ ਫਿਸ਼ ਦੇ ਡਰੱਗਸ ਦੇ ਪ੍ਰਭਾਵ ਥੱਲੇ ਕਰਦਾ ਹੈ ਡਰਾਈਵ, ਤਾਂ ਬਿਲਕੁਲ ਸਸਪੈਂਡ ਹੋਊਗਾ ਹੀ ਹੋਊਗਾ, ਬਿਲਕੁਲ ਹੋ ਸਕਦਾ, ਇਹ ਤਾਂ ਸਾਰੇ ਰਿਵੀਜ਼ਨ ਚ ਵੀ ਭੇਜ ਸਕਦੇ ਆ, ਰਿਤੀਰੋ ਵੀ ਕਰ ਸਕਦੇ ਆ, ਨਸ਼ਾ ਤਾਂ ਚਾਹੇ ਸ਼ਰਾਬ ਹੈ ਚਾਹੇ ਡਰੱਗਸ ਹੈ, ਇਹ ਤਿੰਨੋਂ ਸਜਾਵਾਂ ਹੋ ਸਕਦੀਆਂ, ਤਾਂ ਇਹ ਸਸਪੈਂਡ ਵਾਲਾ ਵੀ ਠੀਕ ਹੈ, ਠੀਕ ਹੈ ਜੀ। ਬਾਕੀ ਹੋਰ ਸਸਪੈਂਡ ਦੇ ਹੈਗੇ ਆ ਜਿਹੜੇ ਸਵਾਲ ਹੈ, ਕਿਹੜੇ ਕਿਹੜੇ ਹੈਗੇ ਆ,
ਨਸ਼ੇ ਤਾਂ ਹੋ ਹੀ ਗਏ, ਅਲਕੋਹਲ ਹੋ ਗਿਆ, ਤੇ ਆਪਾਂ ਕੁਰਸੀਆਂ ਦੀ ਐਮਰਜੈਂਸੀ ਚ ਬਿਨਾਂ ਮਤਲਬ ਤੋਂ ਖੜੇ ਆ, ਸਸਪੈਂਡ ਹੋ ਸਕਦਾ, ਉਹ ਵੀ ਸਵਾਲ ਹੈਗਾ। ਨਿਓ ਪਤਨਤਾ ਤੋਂ ਵਾਲਾ ਵੀ ਸਸਪੈਂਡ ਹੋ ਸਕਦਾ, ਸਵਾਲ ਜਿਹੜਾ ਮਰਜ਼ੀ ਆ ਜਾਏ। ਨਿਓ ਪਤਨਤਾ ਤੇ ਲਿਮਿਟ ਹੈਗੀ ਆਪਾਂ ਨੂੰ ਵੀ 1 ਸਾਲ ਗੱਡੀ ਛੋਟੀ ਚਲਾਉਣੀ ਹੈ, 3 ਸਾਲ ਤੱਕ ਸਪੀਡ ਘੱਟ ਰੱਖਣੀ ਹੈ, ਤਾਂ ਨਿਓ ਪਤਨਤਾ ਤੋਂ ਜੇ ਦੀ ਪਾਲਣਾ ਨਹੀਂ ਕਰਦਾ ਤਾਂ ਨਿਓ ਪਤਨਤਾ ਦਾ ਵੀ ਸਸਪੈਂਡ ਹੋ ਸਕਦਾ, ਇਹ ਵੀ ਸਵਾਲ ਹੋ ਗਿਆ। ਇੱਕ ਜ਼ਬਤ ਹੋਈ ਗੱਡੀ ਨੂੰ ਤੁਸੀਂ ਚਲਾਉਂਦੇ ਹੋ, ਜ਼ਬਤ ਕੀਤੀ ਵੀ ਤੁਸੀਂ ਗੱਡੀ ਨਹੀਂ ਚਲਾਉਣੀ ਇਹ 6 ਮਹੀਨੇ, ਉਹਦੇ ਪਰ ਕੇਸ ਚੱਲਦਾ ਪਿਆ ਜਦੋਂ, ਪਰ ਫਿਰ ਵੀ ਚਲਾ ਰਹੇ ਹਾਂ, ਜਿਹਨੂੰ ਸਿਕਵੈਸਟਰੋ ਕਹਿੰਦੇ ਵਹੀਕਲ, ਉਹ ਸੋਤੋ ਪੋਸਤ ਤੋਂ ਸਿਕਵੈਸਟਰੋ, ਜ਼ਬਤ ਹੋਈ ਹੈ ਉਹਨੂੰ ਚਲਾ ਰਹੇ ਤਾਂ ਵੀ ਸਸਪੈਂਡ ਹੋ ਸਕਦਾ ਹੈ। ਬਾਕੀ ਕੌਂਤਰਾ ਮਾਨੋਮਿਸਿਓ ਨੇ, ਯਾਨੀ ਕਿ ਗਲਤ ਡਾਕੂਮੈਂਟ ਬਣਾ ਲੈਂਦੇ ਆਪਾਂ ਬੀਮੇ ਬੂਮੇ ਦੇ, ਮਾਨੋਮਿਸਿਓ ਨੇ ਕੌਂਤਰਾ ਫਾਤੇ ਹੈ ਨਾ ਡਾਕੂਮੈਂਟ, ਤਾਂ ਵੀ ਸਸਪੈਂਡ ਹੋ ਸਕਦਾ ਹੈ। ਇੱਦਾਂ ਦੀ ਗੱਲਾਂ। ਬਾਕੀ ਇੱਕ ਫੂਜੇ ਵਰਡ ਆਉਂਦਾ, ਫੂਜੇ ਭੱਜ ਜਾਂਦੇ ਬਿਨਾਂ ਹੈਲਪ ਕੀਤੇ, ਫੂਜੇ, ਤਾਂ ਇਹ ਸਾਰੇ ਸਸਪੈਂਡ ਵਾਲੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ, ਤਾਂ ਨਸ਼ਾ ਨੁਸ਼ਾ ਤਾਂ ਹੈ ਹੀ ਹੈ, ਤਾਂ ਸਾਰੇ ਸਸਪੈਂਡ ਵਾਲੇ ਬੋਲਤੇ ਮੈਂ ਵੇਰੋ। 18ਵਾਂ, ਰਿਸਪੋਂਸਾਬਿਲਤਾ ਚੀਵੀਲੇ ਕੁਨੈਸਾਲ ਸਿਨਿਸਤਰਦਾਲੇ ਗਰਾਵਾ ਸੁਲ ਪ੍ਰੋਪਰੀਟਾਰੀਓ ਇਹ ਸੁਲ ਕੋਂਦੂ ਸ਼ੈਂਤੇ ਦਲ ਵੀ ਕੋਲੋ। ਖਾਲਸਾ ਭਾਜੀ, ਵੈਰੋ ਜੀ, ਵੈਰੋ ਵੈਰੋ ਭਾਜੀ, ਵੈਰੋ ਭਾਜੀ, ਇਹ ਤਾਂ ਲੱਗਦਾ ਸੀ ਨਾਲ ਉੱਤੇ ਝੋ ਸਕਦਾ ਹੈ। ਬਿਲਕੁਲ ਵੇਰੋ, ਹਾਂ, ਸਿਵਲ ਜ਼ਿੰਮੇਵਾਰੀ, ਰਿਸਪੋਂਸਾਬਿਲ, 3 ਤਰ੍ਹਾਂ ਜ਼ਿੰਮੇਵਾਰੀਆਂ। ਸਿਵਲ ਤਾਂ ਹੋ ਗਈ ਵੀ ਲੈਟ ਭੰਨੀ ਹੈ ਤੇ ਪੈਸੇ ਦਿਓ, ਤੇ ਦੂਸਰੀ ਹੈਗੀ ਪੈਨਾਲੇ, ਉਹ ਚ ਕੇਸ ਜਾਣਾ ਪੈਣਾ। ਤੀਸਰੀ ਹੁੰਦੀ ਹੈ ਅਮਨਿਸਟ੍ਰਾਟਿਵ, ਜਿਹੜੇ ਜੁਰਮਾਨੇ ਹੁੰਦੇ ਹੈ ਨਾ, 3 ਤਰ੍ਹਾਂ ਦੀ ਜ਼ਿੰਮੇਵਾਰੀਆਂ। ਸਿਵਲ ਜ਼ਿੰਮੇਵਾਰੀ ਯਾਨੀ ਕਿ ਲੈਟ ਭੰਨਣੀ, ਗਰਾਵਾ ਇਹ ਲੋਡ ਕਿੱਤੇ ਪੈਂਦਾ, ਜਾਂ ਕਾਰੀ ਕੋ ਕਹਿ ਦੋ ਚਾਹੇ ਗਰਾਵਾ ਕਹਿ ਦੋ, ਕਿੱਤੇ ਲੋਡ ਪੈਂਦਾ, ਮਾਲਕ ਤੇ ਡਰਾਈਵਰ ਦੋਨਾਂ ਤੇ ਲੋਡ ਪੈਂਦਾ ਸਿਵਲ ਦਾ। ਉਹਨਾਂ ਦੀ ਲੋਡ ਪੈਂਦਾ ਪੈਨਾਲੇ ਦੇ ਵਿੱਚ, ਸਿਰਫ ਕੌਂਦੂ ਸ਼ੈਂਤੇ ਤੇ ਪੈਂਦਾ ਹੈ, ਕੌਂਦੂ ਚੈਂਤੀ ਤੇ ਪੈਂਦਾ। ਸਿਵਲ ਦੇ ਵਿੱਚ ਵੀ ਪ੍ਰੋਪਰੀਟਾਰੀ ਉਹ ਬਾਹਰ ਹੋ ਸਕਦਾ, ਜੇ ਉਹ ਪ੍ਰੋਵਾ ਪ੍ਰੂਵ ਕਰ ਦਿੰਦਾ ਕਿ ਮੇਰੀ ਮਰਜ਼ੀ ਤੋਂ ਬਿਨਾਂ ਲੈ ਗਿਆ ਹੈ, ਤਾਂ ਇਹ ਉਹ ਵੀ ਬਾਹਰ ਹੋ ਸਕਦਾ, ਤਾਂ ਗ੍ਰਾਹ ਪਤਾ ਲੱਗ ਗਿਆ ਤੁਹਾਨੂੰ। ਦੋਨਾਂ ਤੇ ਠੀਕ ਹੈ ਇਹ ਸਵਾਲ ਵੀਰੋ, ਇੱਕ ਗਾ ਗਲਤ ਹੋ ਗਿਆ ਹੈ। 19ਵਾਂ, ਇਲ ਸਿਨੇਲੇ ਰਫੀਗੁਰਾਤੋ ਐ ਉਜ਼ਾਤੋ ਸੁਸਤਰਾਦੇ ਕੋਨ ਦਰੀਤੋ ਦੀ ਪ੍ਰੈਸੀਡੈਂਸ। ਇਹ ਸਿਨੇਲੇ ਦਿਖਾਇਆ ਗਿਆ, ਐ ਉਜ਼ਾਤੋ ਯੂਜ਼ ਹੁੰਦਾ ਹੈ ਸੁਸਤਰਾਦੇ ਰੋਡ ਉੱਪਰ, ਕਿਹੜੇ ਰੋਡ ਉੱਪਰ ਲੱਗਦਾ ਇਹ? ਕੋਨ ਦਰੀਤੋ ਦੀ ਪ੍ਰੈਸੀਡੈਂਸ, ਬਿਲਕੁਲ ਠੀਕ ਹੈ। ਚੌੜੀ ਪੱਟੀ ਦਾ ਮਤਲਬ ਦਰੀਤੋ ਵਾਲਾ ਰੋਡ ਹੈ, ਚਾਹੇ ਆ ਤਿਰਛਾ ਜਾਂ ਖੱਬੋ ਬੜੋ, ਚਾਹੇ ਸਿੱਧਾ ਖੱਬੇ ਪਾਸੋਂ ਬੜੇ, ਚਾਹੇ ਤਿਰਛਾ ਜਾਂ ਸੱਜੇ ਬੜੋ, ਚਾਹੇ ਸਿੱਧਾ ਸੱਜੇ ਪਾਸੋਂ ਬੜੋ, ਤਾਂ ਚੌਂਕ ਹੋ ਜੂਗਾ, ਇਹ ਕੌਨਫਲੂਐਂਸ ਹੈ। ਪਰ ਅਸੀਂ ਜਾਂ ਤਾਂ ਮੇਨ ਤੇ ਰਹੇ ਹਾਂ, ਕੌਨਫਲੂਐਂਸ ਦਾ ਮਤਲਬ ਤਿਰਛਾ ਰੋਡ ਬਣਨਾ, ਆਪਾਂ ਨਹੀਂ ਮੁੜ ਸਕਦੇ, ਜਿਸ ਖੱਬੇ ਪਾਸੋਂ ਇੱਦਾਂ ਤੀਰ ਬੜੂਗਾ। ਹਾਂਜੀ ਭਾਜੀ, ਸੰਸਾ ਨੂੰ ਕੁਝ ਮਿਲੇਗਾ ਭਾਜੀ, ਇਹ ਸੈਂਸੀ ਨੂੰ ਕੁਝ ਮਿਲਣਾ। ਹਾਂ, ਇਹ ਵੀ ਮੈਂ ਗੱਲ ਕਰ ਦਿੰਦਾ, ਹੁਣ ਤੁਸੀਂ ਗੱਲ ਸਮਝ ਗਏ। ਇੱਥੇ ਮੈਂ ਮਾੜਾ ਜਿਹਾ ਬਣਾ ਦਿੰਦਾ, ਜਿੱਦਾਂ ਆਹ ਲਾ ਲਓ, ਆਹ ਤਾਂ ਹੋ ਗਿਆ ਮੇਨ ਰੋਡ ਜਿਹੜਾ, ਇੱਦਾਂ ਇਸ ਤੇ ਆਪਾਂ ਜਾ ਰਹੇ ਹਾਂ, ਜੇ ਤਾਂ ਇੱਦਾਂ ਤਿਰਛਾ ਹੋਇਆ ਤਾਂ ਖੱਬੇ ਪਾਸੋਂ ਬੜੂਗਾ ਕੋਈ, ਪਰ ਆਪਾਂ ਨਹੀਂ ਮੁੜ ਸਕਦੇ, ਉਹ ਸਿਰਫ ਵੜ ਕੇ ਇੱਦਾਂ ਚੱਲ ਜੂਗਾ। ਜੇ ਸੱਜੇ ਪਾਸੋਂ ਇਹਨੂੰ ਕੁਰਸੀ ਦੇ ਚਲੇ ਸੀ, ਆਹ ਵੀ ਕੁਰਸੀ ਦੇ ਚਲੇ ਸੀ, ਉਹਨੇ ਕੌਨਫਲੂਐਂਸ, ਇੱਕੋ ਗੱਲ ਹੈ, ਇੱਦਾਂ ਹੋਊਗਾ ਤਾਂ ਵੜਨ ਨੂੰ ਹੈ, ਸਿਰਫ ਇਹ ਆਪਾਂ ਨਹੀਂ ਇੱਧਰ ਮੁੜ ਸਕਦੇ, ਇਹ ਕੌਨਫਲੂਐਂਸ ਹੈ। ਪਰ ਜੇ ਇੱਦਾਂ ਤੀਰ ਹੋਵੇ, ਇੱਧਰਲੇ ਪਾਸੋਂ ਰੋਡ ਹੋਵੇ, ਤਾਂ ਉਹ ਵੀ ਵਿੱਚ ਬੜੂਗਾ, ਅਸੀਂ ਵੀ ਸੱਜੇ ਮੁੜ ਸਕਦੇ ਹਾਂ, ਉਹ ਇਨਕਰੋਚੋ ਹੈ, ਇੱਦਾਂ ਖੱਬੇ ਪਾਸੋਂ ਵੀ ਹੋ ਸਕਦਾ, ਦੋਨਾਂ ਪਾਸੋਂ ਵੀ ਹੋ ਸਕਦੇ, ਆਪਾਂ ਮੁੜ ਵੀ ਸਕਦੇ ਹਾਂ ਇਹਦੇ ਵਿੱਚ, ਇਹ 'ਚ ਨਹੀਂ ਮੁੜ ਸਕਦੇ, ਬਸ ਇੰਨਾ ਕੁ ਫਰਕ ਹੈ। ਇਹ ਸਾਰੇ ਜਿਹੜੇ ਚਾਰੋਂ ਪੰਜੋ ਬਣ ਗਏ, ਇਹ ਸਾਰਾ ਦਰੀਤੋ ਵਾਲੇ ਤੇ ਲੱਗਿਆ ਹੋਇਆ, ਆਹ ਬੋਰਡ ਜਿਹੜਾ ਦਰੀਤੋ ਵਾਲੇ ਤੇ ਲੱਗਿਆ ਹੋਗਾ। ਇਨਕਰੋਚੋ ਕਿਹਦੇ ਨਾਲ ਹੋ ਰਿਹਾ? ਉਹ ਸੈਂਸਾ ਦਰੀਤੋ ਨਾਲ ਹੋ ਰਿਹਾ, ਇਨਕਰੋਚੋ ਕਰੋਸਿੰਗ ਉਹਦੇ ਨਾਲ ਹੋ ਰਹੀ ਹੈ, ਸੈਂਸਾ ਵਾਲੇ ਨਾਲ, ਤਾਂ ਦਰੀਤੋ ਵਾਲੇ ਤੇ ਹੈ। ਬਸ ਆਹੀ ਬੋਰਡ ਹੈ ਜਿਹੜਾ ਸਿੰਗਲ ਸਾਈਡ ਰੋਡ ਤੇ ਲੱਗਦਾ, ਕਰੇ ਜਾਂ ਤਾਂ ਸਿੰਗਲ ਸਾਈਡ ਹੈ, ਸੈਂਸੋ ਨਹੀਂ ਕਹੋ, ਕਿਉਂਕਿ ਖੱਬੇ ਪਾਸੇ ਉੱਦਾਂ ਵੜ ਨਹੀਂ ਸਕਦੇ, ਜੇ ਸਾਹਮਣੋਂ ਗੱਡੀਆਂ ਆਉਂਦੀਆਂ ਕਿੱਦਾਂ ਫਿਰ ਵੜੂਗਾ, ਪਰ ਸਾਹਮਣੋਂ ਗੱਡੀਆਂ ਉਹਨਾਂ ਨੇ ਬੰਦ ਕੀਤੀਆਂ ਹੋਈਆਂ, ਸਿਰਫ ਵੜ ਸਕਦੇ ਖੱਬੇ ਪਾਸੇ। ਕੌਨਫਲੂਐਂਸ ਦਾ ਸਨਿਸਤਰਾ ਹੈ, ਸੈਂਸੋਨੀਕੋ ਰੋਡ ਤੇ ਹੈ, ਅਸੀਂ ਮੁੜ ਨਹੀਂ ਸਕਦੇ, ਇੱਧਰੋਂ ਜਿਹੜਾ ਰੋਡ ਵੜ ਰਿਹਾ ਉਹਦੇ ਉੱਪਰ ਦਾਰੇ ਪ੍ਰੈਜੀਡੈਂਸਾ ਲੱਗਿਆ ਹੋਊਗਾ, ਤੇ ਫਿਰ ਵੀ ਆਪਾਂ ਇਹ ਸਾਰੇ ਨਿਸ਼ਾਨਾਂ ਦੇ ਵਿੱਚ ਜਿਹੜੇ ਆਹ ਦਰੀਤੋ ਵਾਲੇ ਚੌਂਕ ਹੈਗੇ ਹੈ, ਸਾਰੇ ਸਾਨੂੰ ਅਸੀਂ ਕੁਰਾਰਸੀ ਹੋਣ ਨੂੰ ਕਹਿੰਦੇ ਕਹਿੰਦੇ ਕਿ ਪੱਕਾ ਤਾਂ ਹੋ ਹੀ ਜੋ, ਸਿਕਿਓਰ ਹੋ ਕੇ ਹੀ ਜਾਣਾ ਹੈ, ਕਿ ਪਹਿਲ ਸਾਨੂੰ ਮਿਲ ਗਈ ਹੈ, ਹੌਲੀ ਜ਼ਰੂਰ ਕਰਨਾ ਮਾੜਾ ਜਿਹਾ, ਕਿਉਂਕਿ ਜੇ ਗਲਤੀ ਨਾਲ ਐਕਸੀਡੈਂਟ ਹੋ ਜਾਂਦਾ, ਅਸੀਂ ਹੌਲੀ ਨਹੀਂ ਕੀਤਾ ਤਾਂ ਜ਼ਿੰਮੇਵਾਰੀ ਸਾਡੀ ਵੀ ਬਣਨੀ ਹੈ, ਤਾਂ ਇਹ ਸਾਰੀਆਂ ਗੱਲਾਂ। 19ਵਾਂ ਸਵਾਲ ਠੀਕ ਹੈ, ਕਿਉਂਕਿ ਦਰੀਤੋ ਦੀ ਪ੍ਰੈਜੀਡੈਂਸ ਤੇ ਲੱਗਦਾ ਇਹ ਪੋਸਟ ਤੋਂ ਹੁੰਦਾ ਹੈ। 20ਵਾਂ, ਇਲ ਦਿਲੀ ਨੇ ਤੁਰ ਰਫੀ ਗੁਰਾਤੋ ਹੈ ਉਜ਼ਾਤੋ ਪੇਰ ਇੰਦਿਕਾਰੇ ਉਹਨੇ ਇਨਕਰੋਚੋ ਆ ਸੈਂਸੋ ਉਨਿਕੋ। ਵੈਰੋ ਜੀ, ਵੈਰੋ ਭਾਜੀ, ਵੈਰੋ ਜੀ,
ਗੈਲਰੀ ਵਿੱਚ ਲੱਗਦਾ ਸੈਂਸਰ ਗੈਲਰੀ ਚ ਲੱਗਦਾ ਫਾਲਸੋ ਬਾਜੀ अच्छा पूरा पढ़ता है। दिल्ली ने तोरे जड़ा है चमकदा है दिखाया जाता है उजातो फिर इंदी कार इंडिकेट कौन सा इंक्रोचो सेंसो उनिको चौक सिंगल साइड चौक सिंगल साइड है नहीं गैलरी च गैलरी च सवाल आंदा है गैलरी सेंसो उनिको या स्त्रित तो ये या डेविएशन स्त्रित तो ये अगर तंग रोड हो तो लग जाता है चौक नहीं का इंक्रोचो नहीं का कोई गलत वैसे इंक्रोचो सेंसोनी को केड़ा होया चौंक सिंगल साइड ओही गलत करता है ना सेंसोनी को सुन के जिदा क्योंकि सुन के कीता होया ते ए गलत है इंक्रोचो नहीं सिंगल साइड चौंक केड़ा हुंदा है सिंगल साइड चौंक केड़ा होया तो गल नहीं बनी कोई गैलरी सेंसोनी को था है डेविएशन था है स्त्रितोया था हैगा 21वां सवाल तो शुरू कर दें आपा जी लो स्पाशियो वेरो बिलकुल ठीक है टोटल स्पेस जी रुकन की है ओमेंता बद जाती है ਪਨੀਮਾਸ਼ੀ ਸਮਝੋ ਜੇ ਟਾਇਰ ਕਸੇ ਹੋਏ ਤਾਂ ਟੋਟਲ ਸਪੇਸ ਰੋਕਣ ਦੀ ਵਧਦੀ ਮਤਲਬ ਅਸੀਂ ਗੱਡੀ ਰੋਕਣੀ ਹੈ ਉਹ ਵੱਧ ਜਾਂਦੀ ਹੈ ਜੇ ਟਾਇਰ ਕਸੇ ਮਤਲਬ ਦੂਰ ਜਾ ਕੇ ਰੁਕਦੀ ਹੈ ਤਾਂ ਗੱਲ ਠੀਕ ਹੈ ਵੈਸੇ ਸਪਾਸੀ ਤੋਤਾਲੇ ਕੀ ਹੁੰਦੀ ਹੈ ਦੋ ਚੀਜ਼ਾਂ ਦਾ ਜੋੜ ਹੁੰਦੀ ਹੈ ਖਤਰਾ ਦੇਖਣ ਤੋਂ ਲੈ ਕੇ ਬ੍ਰੇਕ ਮਾਰਨ ਤੱਕ ਜਿਹਨੂੰ ਟੈਂਪੋ ਦੀ ਸੋਨੀ ਕਰਨੀ ਉਹ ਇੱਕ ਪਾਰਟ ਹੋ ਗਿਆ ਪਲੱਸ ਬ੍ਰੇਕ ਮਾਰਨ ਤੋਂ ਲੈ ਕੇ ਰੁਕਣ ਤੱਕ ਉਹਨੂੰ ਸਪਾਸੀ ਦੀ ਫਰੇਨਾ ਤੋਰਾ ਕਹਿੰਦੇ ਆ ਦੋਨਾਂ ਦਾ ਜੋੜ ਹੈ ਸਪਾਸੀ ਤੋਤਾਲੇ ਦੀ ਰੈਸਟੋ ਤਾਂ ਦੋਨਾਂ ਚੋਂ ਦੋ ਚਾਹੇ ਕੁਛ ਵੱਧ ਜਾਵੇ ਇਹ ਵੱਧ ਹੀ ਜਾਣਾ ਚਾਹੇ ਦੋਨੋਂ ਵਧਣ ਚਾਹੇ ਦੋਨਾਂ ਚ ਇੱਕ ਵਧਣ ਤਾਂ ਇਹ ਵਧਣਾ ਹੀ ਵਧਣਾ ਹੈ ਤੇ ਜੇ ਉਹਨਾਂ ਚੋਂ ਇੱਕ ਘਟੇ ਤਾਂ ਇਹ ਵੀ ਘਟੂਗਾ ਹੀ ਮਤਲਬ ਉਸ ਹਿਸਾਬ ਨਾਲ ਤਾਂ ਦੋਨਾਂ ਦਾ ਟੋਟਲ ਹੈ ਇਹ ਤਾਂ ਇਹ ਗੱਲ ਠੀਕ ਹੈ ਬਾਕੀ ਹੋਰ ਗੱਲਾਂ ਦਾ ਪਤਾ ਹੀ ਇਹਦੇ ਨਾਲ ਕਿਹਨਾਂ ਨਾਲ ਸਪੇਸ ਵੱਧਦੀ ਹੈ ਗਿੱਲਾ ਰੋਡ ਗੰਦਾ ਰੋਡ ਪੱਤੇ ਟਾਇਰ ਕਸੇ ਸਪੀਡ ਇਹ ਚੀਜ਼ਾਂ ਦਾ ਜਾਂ ਡਰਾਈਵਰ ਦੀ ਚੁਸਤੀ ਹੈ ਨਹੀਂ ਗੀ ਸਾਰੇ ਨਾਲ ਇਹ ਵਧਣੀ ਵਧਣੀ ਹੈ ਵਧੀਆ ਰੋਡ ਹੋਊਗਾ ਤਾਂ ਫਿਰ ਘਟੂਗੀ ਤਾਂ 21ਵਾਂ ਸਵਾਲ ਆਪਣਾ ठीक है बाई मां नैला फाजे दी सरपासो इल कोंदु शंते है तेनु तो अमंते नेरे उना वेलोचिटा अल मेनो दोपिया दी क्विलो दल वी क्विला दल वी कोलो सरपासातो फालसो दोपिया आदि गवातो सा इस सवाल हो गया फालसो ते फाजे नैला फाजे मतलब वेले जिनु दुरंते भी कह देने उस टाइम वेले जो ओवरटेक कर रहे हैं कौंदु शांति है तेनू तो ड्राइवर नु है जरूरी मन तेरे रखना एक स्पीड अलमेनो दोपिया घट तो घट डबल कोला दल वी कोलो सुरपसा तो कई बार सानू कन्फ्यूजन रहिंदा वी ओवरटेक आ सुरपसा तो केड़ी गड्डी होई कोई होवे हुण सानू क्या डबल तो ना करन वाले ना करनी है ना जिनू कीता जा रहा उत्तों इह कोई सवाल इह ना कन्फ्यूज होयो डबल नहीं करनी रेगुलारे करनी है रेगुलारे सैट करनी है जे ओह 50 ते है तां आपां 70 ते कर लवांगे पर लिमिट दे अंदर रह के केड़ा रोड है ਹੈਨਾ ਇਹ ਨਹੀਂ ਵੀ 130 ਤੇ ਜਾ ਰਿਹਾ ਆਟੋ ਤੇ ਤਾਂ ਅਸੀਂ 150 ਤੇ ਹੋ ਕੇ ਜਾਵਾਂਗੇ ਨਹੀਂ ਫਿਰ ਨਹੀਂ ਕਰਨਾ ਜੇ ਅਸੀਂ ਰਿਸਪੈਕਟ ਨਹੀਂ ਕਰਦੇ ਉਹਦੀ ਪਾਲਣਾ ਲੈਣਾ ਲਿਮਿਟ ਦੇ ਅੰਦਰ ਹੈ ਪਰ ਰੈਗੂਲਰ ਹੀ ਕਰਨੀ ਪੈਣੀ ਹੈ ਕਿਉਂਕਿ ਸਪੀਡ ਦੇ ਡਿਫਰੈਂਸ ਦਾ ਸਪਾਸੀਓ ਦੀ ਜਿਹੜੀ ਸੁਰਪਾਸੋ ਹੈ ਉਹਦੇ ਉੱਪਰ ਫਰਕ ਪੈਂਦਾ ਹੈ ਕਿੰਨੀ ਸਪੇਸ ਲੱਗੂਗੀ ਓਵਰਟੇਕ ਕਰਨ 'ਚ ਤਾਂ ਉਹ ਲੰਬਾਈ ਦੋਨਾਂ ਗੱਡੀਆਂ ਦੀ ਅਤੇ ਦੋਨਾਂ ਦੀ ਸਪੀਡ ਦਾ ਫਰਕ ਜੋ ਹੈਗਾ ਉਹਦਾ ਸਪੇਸ 'ਚ ਟਾਈਮ ਮਤਲਬ ਕਿੰਨਾ ਟਾਈਮ ਲੱਗੂਗਾ ਸਪੇਸ ਕਿੰਨੀ ਲੱਗੂਗੀ ਤਾਂ ਦੋਪੀਆ ਤੋਂ ਗਲਤ ਹੋ ਗਈ ਫਾਲਸੋ ਸਵਾਲ ਹੈ ਇਹ ਪਹਿਲਾ ਵੇਰੋ ਸੀ ਕਿਉਂਕਿ ਟਾਇਰ ਕਸੇ ਹੋਏ ਸੀ ਜਿਹੜਾ ਉਹ ਵੀਰ ਜੀ ਨੇ ਉਹ ਅਧਿਕ ਵਾਤੋ ਵਰਡ ਉਹ ਲਗਭਗ ਠੀਕ ਹੀ ਹੈ ਕਿਉਂਕਿ ਅਧਿਕ ਵਾਤੋ ਸਹੀ ਕਰ ਲਓ ਅਧਿਕ ਵਾਤੋ ਵਧੀਆ ਵਰਡ ਹੈ ਜਿਹਨੂੰ ਆਪਾਂ ਕਹਿੰਦੇ 23ਵਾਂ ਸਵਾਲ ਇਲ ਸਿੰਬਲੋ ਰਫੀਗੁਰਾਤੋ ਹੈ ਪੋਸਟੋ ਸੂ ਉਨਾ ਸਪੀਆ ਦੀ ਕਲੋਰੀ ਰੋਸੋ ਵੇਰੋ ਇਹ ਤਾਂ ਸੌਖਾ ਹੀ ਹੈ ਇਸ ਰੋਸੋ ਰੰਗ ਦਾ ਸਪੀਆ ਲਾਲ ਰੰਗ ਦਾ ਜਗਦਾ ਹੈ ਤੇ ਇਹਦਾ ਮਤਲਬ ਕੀ ਹੈ ਵੈਸੇ ब्रेकिंग सिस्टम च कोई डिफेक्ट है डिफेक्टो आ गया ना डिफेक्ट आ गया ते बस इन्नी गल है ब्रेकिंग सिस्टम च है ना ब्रेक ਭਾਜੀ ਐਵੇਂ ਦੇ ਚਾਰ ਪੰਜ ਸਵਾਲ ਆ ਜਾਂਦਾ ਬੰਦਾ ਪੱਕਾ ਪਾਸ ਹੋਏਗਾ ਪਹਿਲਾ ਬੰਦੇ ਦਾ ਕੰਪੀਟੀਸ਼ਨ ਦਾ ਵੱਜ ਜਾਂਦਾ ਬੰਦੇ ਦਾ ਹੌਸਲਾ ਵੱਜ ਜਾਂਦਾ ਹਾਂਜੀ ਹਾਂਜੀ ਨਹੀਂ ਇਦਾਂ ਦਾ ਹੀ ਆਣਾ ਉੱਥੇ ਬਸ ਬਾਕੀ ਦੇਖੋ ਪੜ੍ਹਨਾ ਤਾਂ ਹੈਗਾ ਹੀ ਹੈ ਪੇਪਰ ਦਾ ਉੱਡਾ ਨਹੀਂ ਆਉਂਦਾ ਬਾਕੀ ਚਲੋ ਕੁਝ ਨਹੀਂ ਪਤਾ ਲੱਗਦਾ ਕਿੱਦਾਂ ਦਾ ਪੇਪਰ ਆ ਜਾਣਾ ਪਰ ਇਹਦੇ ਨਾਲ ਜਿਹੜੇ ਰਿਲੇਟਡ ਸਵਾਲ ਹੈ ਬ੍ਰੇਕਿੰਗ ਦੇ ਨਾਲ ਤਾਂ ਬ੍ਰੇਕ ਕਿੱਦਾਂ ਕਿਹੜਾ ਸਿਸਟਮ ਤਾਂ ਆਪਾਂ ਨੂੰ ਜਿੰਨਾ ਕੁ ਪਤਾ ਹੈ ਜਾਂ ਤਾਂ ਉਹਦੇ ਗੁਰਨਿਤਸੀਓਨੀ ਜਿਹਨੂੰ ਲੈਦਰ ਕਹਿੰਦੇ ਆ
वो कंजूमत हो गए या वो गर्म हो गए है ना, तो या आप कहे वो जरा लिक्विड हैगा ब्रेकों वाला, असं पैर ना ब्रेक दबदे हैं, असं पैर ना थोड़ी एक कि सैकल है भी हाथ ना दबता उन्नी लगनी है, बिच तेल हों तेल ना जाके जोर मारना है। तो जो लिक्विड हो इदराउलिक हो डाइफ्रेनी यानी कि हाइड्रोलिक लिक्विड यानी कि तेल जरा ब्रेकों का वो भी घट हो गया तभी जग जाना है, तो जो लैदर गर्म हो गए तभी या घस गए तभी ये तीन चीज़ों के नाल ये जग जाता है। तो छेती छेती रिपेयर करा लो, ये गल है, छेती तो छेती रिपेयर करा लो, ठीक करा लो। तो ही मैं सवाल कलोरे दोस्तों तो ठीक है, नॉन ए ओब्लीगेटोरियो सो कोरिरे उन फ्रीतो देला स्ट्रादा से पेर फार्लो सी क्रिया इंतराल छोला सर्कुलेशन फालसो। थानू पता ही है भी नॉन ओब्लीगेटोरियो तो वैसे ही फालसो है ना, ये जिन्हें भी सवाल अपने अभी आ भी नहीं करना, ये भी नहीं ध्यान करना, ये सारे गलती है। तो हेल्प तो करना जरूरी है, ओबलीगो दला लेजे कानून वालों ओबलीगो है ये। तो ये करने असी शायद सवाल कि पाया सी सलवारे ला वीता अपने ग्रुप च भी पाया सी, जिंदगी बचाना है क्योंकि जे आप टाइम ते आप लै जाने डॉक्टर कहता भी जे टाइम ना पहुंच गए नहीं तो औखा सी है ना, उ है सलवारे ला वीता है सकोरे रे करना यानी कि हेल्प करना जख्मी दी। ये तो गलत गल है भी जो ओबलीगो नहीं है, ये फर्ज भी है जरूरी भी है बाकी फर्ज भी है साडा दोबेरे भी है। तो सवाल अपना नॉन ओबलीगेटोरी गलत होगा। 25वां पेर समुंतारे उना रोता दा सोस्ती तुईरे बिजोनिया तोलियरे ई बुलोनी बुलोनी प्रीमा दी सोले वारे लवी कोलो कौन मरती ने तो क्रिक। फालसो जी, फालसो जी, फालसो जी। अच्छा ये हैगा जी टायर जदों वेरो बोलोनी नट। हाँ अच्छा एक मिनट, पेर ये सवाल थोनू पता भी आप टायर चेंज करना, ये तो सबन पता भी टायर चेंज करना है ना, तो ही उदी गल चल रही है, ये पेंचर पुंचर हो गया होगा। पर ये दो बन तरह के सवाल है, पेर समुंतारे हों खोल मुंतारे लेख तेने संगल कस लो, समुंतारे लेख तेने संगल खोलो मतलब समुंतारे हों खोलना और टायर समुंतारे तो टायर खोलना नहीं, असी करना है टायर सुस्ती तुईरे चेंज करना है, खोलना नहीं गा बदल के दूजा भी तो पाना है। हम लोग कभी घरे बल्लो फ्यूज हो गया था उन्हें खोल के रख लिए, हाँ तो आप जो आप घरे बल्लो खराब हो जाता आप सुस्ती तुईरे कर देने है ना, फ्यूज हो गया तो नवा सोच चेंज करता, पर समुंतारे इन्हू कहना भी समुंतारे कर दो, बल्लो फ्यूज हो गया तो अपन समुंतारे नहीं कहेंगे सुस्ती तुईरे कहेंगे। तो फिर समुंतारे उन्होंने रोता टायर खोलने वास्ते तीन सवाल है, तो तीनों गलत है, खोलना नहीं सुस्ती तुरे भी करना नाल साथ बदलना भी है, तो यह भी ट्रिक जी हैगी है। पर पूरा सवाल पढ़ो, खोलन वास्ते एक टायर दस सुस्ती तुरे बदलने वास्ते गलत वह है, पर आप तरीका जहा बनाया चेंज करने वास्ते बिजोनिया तोलीरे ला लियो नट प्रीमा दी सोले बारे चक्कन तो पहला भी कोलो कौन मारती, जैक चक्कन तो पहला ही पूरे नट खोल दो, जैक तो हजे लाया नहीं गा नट पहला ही खोल दो, नहीं आप कहने उन्हें अलंतारे लजरमेंते हल्के हल्के ढिले करो पहला, तो जो कस के नवा टायर पाता फिर स्त्रिंजरे लजरमेंट ते फिर हल्के हल्के ढिले ढिले कस दो, बाद च कंप्लीट कसने जो थले करता ते लाने भी उदो जो उपर चक लिया पूरा। तो वह पूरी कहानी च दो गल्लां निकलियां, स्त्रिंजरे लजरमेंट ते अलंतारे लजरमेंट ते हल्के हल्के ढिले करो हल्के हल्के कसो, उस वाल फिर है ये कहता लाई दो पूरे, तो बाकी ट्रिक जी वह भी याद कर लियो। समुंतारे वाला गलत है, सुस्ती तुरी वाला सवाल ठीक है, इतने समुंतारे वाले तीन सवालों से गलत ठीक है जी, बाकी थोड़ा अपना तरीका कोई हो ठीक है। इलसिनले 26वां इलसिनले प्रिंचा प्रे अनुंचा दी फरमारसी त्रे चंतो वेंती मैत्री दुप इलसिनले ए दारे ला प्रेसिडेंसा। आल्सो जी, आल्सो जी, आल्सो आल्सो भाई आल्सो, आराम ना पढ़ो इदां दा सवाल भी जे गलत करोगे फिर तां भी औखा, फिर तां वेरो भाजी हूं तसली ना पढ़ो, जे स्टोप लिखा ना देखो जे पनेल दे विच स्टोप लिखा तो अगे स्टोप होगा ही, रुकना भी पैना है, बस स्टोप लिखा ही भी तो अगे जाके भी रुकना पैना, अगे स्टोप ही मिलना है। इस नाले प्रे अनुंछा पहला ही दसदा है 320 का मतलब है प्रे अनुंछा एक गल होगी, फिर मारसी रुको स्टोप भी गल होगी, 320 मीटर वह तो दस ही दिता है ना, दारे ब्राजी दिन सा तीसरा थलड़ा साइन हो गया, तीनों गल हो गई सारी गल्ला ठीक है, रुकना पैना जे स्टोप ना लिखा फिर मारसी गलत है, फिर दारे प्रेसिडेंस देने 320 मीटर बाद दारे प्रेसिडेंस का साइन मिलना जे स्टोप ना हो लिखा,
ਇਹ ਦੋਨਾਂ ਸਾਈਨਾਂ ਦਾ ਫਰਕ ਪਤਾ ਲੱਗਦਾ ਸਾਨੂੰ ਤੇ ਇਹ ਸਵਾਲ ਠੀਕ ਹੈ 26 ਮਾ ਜਿਹੜਾ 320 ਭਾਜੀ ਕੱਲਾ ਆਉਂਦਾ ਉਹ ਦਾਰੇ ਪ੍ਰੈਜ਼ੀਡੈਂਟ ਉਹ ਕੱਲਾ ਦਾਰੇ ਪ੍ਰੈਜ਼ੀਡੈਂਟ ਸਾ ਹਾਂ ਉਹ ਚ ਫਿਰ ਮਾਰਸੀ ਨੀਗਾ ਜੇ ਸਟੋਪ ਲਿਖਿਆ ਤਾਂ ਸਮਝ ਲੋਗੇ ਸਟੋਪ ਹੀ ਹੋਊਗਾ ਤੇ ਰੁਕਣਾ 20 ਪੈਣਾ ਉੱਥੇ ਜਾ ਕੇ ਅੱਗੇ ਵੀ ਸਟੋਪ ਹੀ ਮਿਲੇਗਾ ਰੁਕਾ ਰੁਕਾ ਬਿਲਕੁਲ ਨਾ ਜੀ ਹਾਂਜੀ ਤੇ ਹੁਣ ਆਪਾਂ ਨੂੰ ਪਤਾ ਲੱਗ ਗਿਆ ਇਸ ਤੋਂ ਅੱਗੇ ਸਟੋਪ ਮਿਲੂਗਾ ਸਟੋਪ ਵਾਲਾ ਜਿਹੜਾ ਚੋਰਸ ਜਿਹਾ ਵੱਡਾ ਜਿਹਾ ਲਾਲ ਜਿਹਾ ਸਾਈਨ ਹੈ ਤੇ ਇੱਕ ਵੀ ਸਟੋਪ ਲਿਖਿਆ ਦੋਨਾਂ 'ਚ ਸਟੋਪ ਲਿਖਿਆ ਮਤਲਬ ਪਤਾ ਹੀ ਫਰਮਾਰਸੀ ਇਦਾਰੇ ਪ੍ਰੈਜ਼ੀਡੈਂਟ ਸਾਹਿਬ ਫਰਮਾਰਸੀ ਵਰਡ ਆਣਾ ਜ਼ਰੂਰੀ ਹੈ 27ਵਾਂ ਸਵਾਲ ਇਲ ਸਿਨਿਆਲੇ ਏ ਦੀ ਫਿਗੂਰਾ ਇੰਦਿਕਾ ਕੇਸ ਵੋਲਤਾਂਦੋ ਆ ਸਿਨਿਸਤਰਾ ਲਾ ਸਟਰਾਦਾ ਐਸੈਂਸੋ ਓਨਿਕੋ ਵੇਰੋ ਬਿਲਕੁਲ ਆ ਜਿਹੜੇ ਚੋਰਸ 'ਚ ਤੀਰ ਹੈਗੇ ਆ ਚੋਰਸ 'ਚ ਖੱਬੇ ਆ ਹਨਾ ਕਿ ਇਹ ਕਹਿੰਦਾ ਵੀ ਖੱਬੇ ਪਾਸੇ ਮੁੜਦੇ ਸਿੰਗਲ ਸਾਈਡ ਰੋਡ ਹੈ 20 ਦਾ ਮਤਲਬ ਸੱਜੇ ਪਾਸੇ ਮੁੜ ਕੇ ਸਿੰਗਲ ਸਾਈਡ ਰੋਡ ਹੈ ਸੈਂਸੋ ਨਹੀਂ ਕੋ ਰੋਡ ਹੈ ਹਾਂ ਇੱਕ ਵਾਰ ਮੁੜ ਗਏ ਓਬਲੀਗੋ ਕੁਛ ਨਹੀਂ ਹੈਗਾ ਇਹ 'ਚ ਓਬਲੀਗੋ ਨਹੀਂ ਹੈਗਾ ਹਾਂ ਉਹਨਾਂ ਬੋਲਤਾ ਸਬੋਲਤਾ ਤੋਂ ਸਿਨਿਸਤਰਾ ਜਾਂ ਦੈਸਤਰਾ ਜਿੱਧਰ ਵੀ ਤੀਰ ਹੈ ਉਹਨਾਂ ਬੋਲਤੇ ਇੱਕ ਵਾਰ ਜੇ ਮੁੜ ਗਏ ਫਿਰ ਮਨਾ ਕੀ ਹੈ ਯੂ ਟਰਨ ਕਰਨਾ ਮਨਾ ਹੈ ਤੇ ਦੂਸਰਾ ਹੈ ਕਿ ਤੁਹਾਨੂੰ ਵੀ ਕੋਲੀ ਨਹੀਂ ਸਾਹਮਣੋਂ ਮਿਲੂਗੇ ਸੈਂਸੋ ਓਪੋਜ਼ ਤੋਂ ਆ ਰਹੇ ਸਾਹਮਣੋਂ ਗੱਡੀਆਂ ਆ ਰਹੀਆਂ ਨਹੀਂ ਮਿਲੂਗੀਆਂ ਓਬਲੀਗੋ ਕੁਛ ਨਹੀਂ ਪਰ ਸਿੰਗਲ ਸਾਈਡ ਰੋਡ ਹੈ ਠੀਕ ਹੈ ਗੱਲ ਇਹ ਵੇਰੋ ਠਾਈਮਾ ਲਾ ਡਿਸਟ੍ਰਸਿਓਨੇ ਦੈਲ ਕੋਂਦੂਸ਼ੈਂਤੇ ਡਿਸਟ੍ਰਸਿਓਨੇ ਦੈਲ ਕੋਂਦੂਸ਼ੈਂਤੇ ਮਾੜਾ ਜਿਹਾ ਕਰ ਲਓ ਮਿਊਟ ਨੋਨ ਐ ਡਿਟਰਮੀਨਾਤਾ ਦਲ ਊਜ਼ੋ ਦੈਲ ਚੱਲੂ ਲਾਰੇ ਫਾਲਸੋ ਜੀ ਫਾਲਸੋ ਫਾਲਸੋ ਦੇਖੋ ਕਦੀ ਵੀ ਆਪਾਂ ਕਹਿੰਦੇ ਨਹੀਂ ਐ ਡਿਟਰਮੀਨਾਤਾ ਨਹੀਂ ਡਿਪੈਂਡ ਕਰਨੇ ਬੋਲਦੇ ਨੇ ਨਹੀਂ ਡਿਪੈਂਡ ਕਰਦਾ ਊਜ਼ੋ ਦੈਲ ਫੋਨ ਦੇ ਯੂਜ਼ ਤੇ ਡਿਪੈਂਡ ਨਹੀਂ ਕਰਦਾ ਦੇਖੋ ਅੱਜ ਕੱਲ੍ਹ ਫੋਨ ਕਿੰਨਾ ਇੰਪੋਰਟੈਂਟ ਹੋ ਗਿਆ ਇਹ ਕਹਿੰਦਾ ਉੱਤੇ ਡਿਪੈਂਡ ਨਹੀਂ ਕਰਦਾ ਫੋਨ ਤੇ ਡਿਪੈਂਡ ਕਰਦਾ ਗੱਡੀ ਦੀ ਸਪੀਡ ਤੇ ਡਿਪੈਂਡ ਕਰਦੀਆਂ ਬਹੁਤ ਚੀਜ਼ਾਂ ਹਨਾ ਜੇ ਆਪਾਂ ਕਹੀਏ ਕਿਹੜੀ ਕਿਹੜੀ ਚੀਜ਼ਾਂ ਹਨਾ ਤੇ ਟਾਇਰਾਂ ਦੀ ਹਾਲਤ ਇਹ ਚੀਜ਼ ਹਮੇਸ਼ਾ ਡਿਪੈਂਡ ਕਰਦੀ ਆ ਬਾਕੀਆਂ ਦਾ ਵਿਹਾਰ ਡਿਪੈਂਡ ਕਰਦਾ ਕਦੀ ਵੀ ਕਹਿੰਦੇ ਨਹੀਂ ਇਹ ਡਿਪੈਂਡ ਕਰਦਾ ਫੋਨ ਤੇ ਨਹੀਂ ਬਹੁਤ ਗੱਲਾਂ ਡਿਪੈਂਡ ਕਰਦੀਆਂ ਬਾਕੀ ਜਿਸ ਤਰ੍ਹਾਂ ਸੀ ਉਹਨੇ ਦਾ ਧਿਆਨ ਭਟਕਣਾ ਡਰਾਈਵਰ ਦਾ ਡਿਪੈਂਡ ਨਹੀਂ ਕਰਦਾ ਫੋਨ ਤੇ ਬਿਲਕੁਲ ਕਰਦਾ ਤੇ ਇਹ ਸਵਾਲ ਗਲਤ ਹੋ ਗਿਆ ਜੀ ਨਹੀਂ ਡਿਪੈਂਡ ਕਰਦਾ ਧਿਆਨ ਭਟਕਣਾ ਫਾਲਸੋ 29ਵਾਂ ਇਹ ਚ ਆਰ ਗੱਡੀ ਹੈਗੀ ਨੀਲੀ ਏ ਗੱਡੀ ਹੈਗੀ ਪੀਲੀ ਟੀ ਗੱਡੀ ਹੈਗੀ ਲਾਲ ਠੀਕ ਹੈ ਨੈਲ ਇੰਕਰੋਚਰ ਰਿਪ੍ਰੈਜ਼ੈਂਟ ਫਿਗੂਰਾ ਟੀ ਦੇਵੇ ਅਤੇਂਦਰੇ ਇਲ ਟ੍ਰਾਂਜ਼ਿਟੋ ਟੀ ਦੇਵੇ ਅਤੇਂਦਰੇ ਇਲ ਟ੍ਰਾਂਜ਼ਿਟੋ ਦਈ ਆਰ ਤੇ ਏ ਹਾਂ ਸਵਾਲ ਪੜ੍ਹੋ ਓਰਡਰ ਤਾਂ ਆਰ ਏ ਟੀ ਰੈਟ ਹੈ ਆਪਾਂ ਨੂੰ ਯਾਦ ਹੀ ਹੈ ਨਾ ਆਰ ਏ ਟੀ ਰੈਟ ਬਣ ਗਿਆ ਤਾਂ ਇਹ ਤਾਂ ਪੱਕਾ ਹੀ ਹੈ ਪਰ ਸਵਾਲ ਕੀ ਹੈ ਟੀ ਦੇਵੇ ਅਤੇਂਦਰੇ ਹਾਂ ਸਵਾਲ ਵੀ ਠੀਕ ਹੈ ਨਾ ਟੀ ਅਟੈਂਡ ਕਰੂਗਾ ਆਰ ਤੇ ਇਹਨੂੰ ਟੀ ਵੇਟ ਕਰੂਗਾ ਆਰ ਤੇ ਏ ਦੀ ਗੱਲ ਠੀਕ ਹੈ ਆਰ ਪਹਿਲਾਂ ਜਾਊਗਾ ਏ ਦੇ ਸਵਾਲ ਇਹਦਾ ਸਵਾਲ ਕੀ ਬਣੂਗਾ ਕਿਉਂਕਿ ਏ ਵਿਚਾਲੇ ਆ ਤਾਂ ਆਪਾਂ ਕਹਾਂਗੇ ਏ ਪਾਸਾ ਦੋਪੋ ਆਰ ਮਾ ਪ੍ਰੀਮਾ ਦੈਲ ਵੀਕੋਲੋ ਟੀ ਇੱਦਾਂ ਕਹਾਂਗੇ ਨਾ ਇੱਦਾਂ ਕਹਾਂਗੇ ਏ ਪਾਸਾ ਦੋਪੋ ਆਰ ਮਾ ਪ੍ਰੀਮਾ ਦੈਲ ਵੀਕੋਲੋ ਟੀ ਇਹ ਵੀ ਠੀਕ ਹੈ ਗੱਲ ਤਾਂ 29ਵਾਂ ਸਵਾਲ ਤਾਂ ਆਪਣਾ ਉਹਦਾ ਠੀਕ ਸੀਗਾ ਕਿਉਂਕਿ ਟੀ ਨਾ ਅਟੈਂਡ ਕਰਨਾ ਲਾਸਟ 30ਵਾਂ ਜੀ ਇਲ ਕੋਂਦੂ ਸ਼ੰਤੇ ਤੇ ਉਹਨੂੰ ਆਤੋ ਘਾਰੋ ਫਿਰ ਮੋ ਅਲ ਸਮਾਫਰੋ ਦੇਵੇ ਪ੍ਰੇਵੇਦੇਰੇ ਲਾ ਪ੍ਰੈਜ਼ੈਂਸਾ ਦੀ ਪੈਦੋਨੀ ਏ ਚਿਕਲਿਸਤੀ ਇਨਕੁਈ ਅਵਿਸਤਾ ਮੈਂਟੋ ਐ ਪ੍ਰਿਕਲੂਜ਼ੋ ਦੱਲਾ ਸਗੋਮਾ ਦੈਲ ਪ੍ਰੋਪ੍ਰੀਓ ਵੀਕੋਲੋ ਹੁਣ ਇੱਦਾਂ ਦੇ ਸਵਾਲ ਦੇ ਵਿੱਚ ਆਪਾਂ ਜੇ ਜ਼ਿਆਦਾ ਨਹੀਂ ਪਤਾ ਲੱਗਦਾ ਤਾਂ ਆਪਾਂ ਕੰਮ ਹੀ ਪੜ੍ਹ ਲੈਣਾ ਟਰੱਕ ਦਾ ਡਰਾਈਵਰ ਰੁਕਿਆ ਇਸ ਸਮਾਫਰੋ ਤੇ ਦੇਵੇ ਪ੍ਰੇਵੇ ਦੇਰੇ ਤਿਆਰ ਹੋ ਜਾਵੇ ਖਿਆਲ ਚ ਕਰ ਲਵੇ ਧਿਆਨ ਚ ਕਰ ਲਵੇ ਕਿ ਪ੍ਰੈਜ਼ੈਂਸਾ ਦੀ ਪੈਦੋਨੀ ਪੈਦਲਾਂ ਦੀ ਮੌਜੂਦਗੀ ਇਹ ਚਿਕਲੀਸ ਦੀ ਠੀਕ ਹੈ ਬਸ ਇਹੀ ਗੱਲ ਧਿਆਨ ਕਰ ਲਵੇ ਖਤਰਾ ਪੈਰੀ ਕੋਲ ਬਸ ਠੀਕ ਹੈ ਇਨਕਵੀ ਵੀਸਤਾ ਮੈਨ ਤੋਂ ਯਾਨੀ ਕਿ ਉਹਨਾਂ ਦੀ ਵਾਰਨਿੰਗ ਉਹਨਾਂ ਦਾ ਦਿਖਣਾ ਐਪਰੇਕਲੂਜ਼ੋ ਯਾਨੀ ਕਿ ਨਹੀਂ ਦਿਖਦਾ ਦਲਾ ਸਗੋਮਾ ਦਲ ਆਪਣੀ ਬਾਡੀ 'ਚ ਨਹੀਂ ਦਿਖਦੇ ਉਹ ਇਸ ਚੀਜ਼ ਦਾ ਧਿਆਨ ਕਰ ਲਏ ਟਰੱਕ ਜਦੋਂ ਵੀ ਰੁਕ ਗਿਆ ਟਰੱਕ ਬੱਸ ਉਹਨੂੰ ਇਸ ਚੀਜ਼ ਦਾ ਧਿਆਨ ਕਰਨਾ ਚਾਹੀਦਾ ਕਿ ਅੱਗੇ ਕੋਈ ਨਾ ਕੋਈ ਕੁਛ ਵੀ ਹੋ ਸਕਦਾ ਬੱਚਾ ਵੀ ਹੋ ਸਕਦਾ ਸਾਈਕਲ ਵੀ ਹੋ ਸਕਦਾ ਕਿਉਂਕਿ ਉਹ ਦਿਖਦਾ ਨਹੀਂ ਬਿਲਕੁਲ ਮੋਹਰੇ ਸ਼ੀਸ਼ ਸ਼ੂਸ਼ੇ ਤਾਂ ਲਾਏ ਹੁੰਦੇ ਉਹਦੇ ਮੋਹਰਲੇ ਪਾਸੇ ਪਰ ਫਿਰ ਵੀ ਦੇਵੇ ਪ੍ਰੇਵੇ ਦੇਰ ਵੀ ਪ੍ਰੈਜ਼ੈਂਸਾ ਦੀ ਪੈਦੋਨੀ ਤਾਂ ਹੀ ਕਹਿੰਦੇ ਹੁੰਦੇ ਆ ਆਤੋ ਕਾਰੋ ਜਾਂ ਬੱਸ ਦਾ ਫਿਰਮਾਤਾ ਜਿਹੜਾ ਹੈਗਾ ਕਦੀ ਵੀ ਫਿਰਮਾਤਾ ਚੱਲਦੇ ਚੱਲਦੇ ਉਹ ਕਰੂਗੇ ਉਹ ਪੈਰੀਕਲੋਜ਼ੋ ਹੈ ਨਾ ਜਦੋਂ ਵੀ ਉਹਨੂੰ ਫਿਰਮਾਤਾ ਕਿਤੇ ਕਰ ਲਿਆ ਚਾਹੇ ਉਹ ਲਾਲ ਲਾਈਟ ਤੇ ਵੀ ਰੁਕ ਗਿਆ ਚਾਹੇ ਕੋਈ ਕਿਸੇ ਕੰਮ ਵਾਸਤੇ ਵੀ ਰੁਕੋਗੀ ਨਾ ਰੋਡ ਤੇ ਚੱਲਦੇ ਚੱਲਦੇ ਉਸ ਵਾਸਤੇ ਦੁਆਰ ਤੋਂ ਚੱਲਣਾ ਔਖਾ ਹੋ ਜਾਣਾ ਕਿਉਂਕਿ ਬਿਲਕੁਲ ਅੱਗੇ ਕੌਣ ਹੈ ਉਹ ਉਹਨੂੰ ਨਹੀਂ ਦਿਖਦਾ ਉਹਦੀ ਹਾਈਟ ਕਰਕੇ ਤਾਂ ਉਹ ਪੈਰੀਕਲੋਜ਼ੋ ਹੈ ਫਿਰਮਾਤਾ ਇਹ ਵਰਡ ਹਮੇਸ਼ਾ ਯਾਦ ਰੱਖਿਓ ਤੇ ਇਹ ਸਵਾਲ ਆਪਣਾ ਦੇਵੇ ਪ੍ਰੇਵ ਦੇ ਰਿਪ੍ਰੈਜ਼ੈਂਸ ਦੀ ਪਤਾ ਨਹੀਂ ਇੱਥੋਂ ਵੇਰੋ ਕਰ ਦੇਣਾ ਆਪਾਂ
ਤੇ ਇਹ ਹੋ ਗਿਆ ਜੀ। ਹਾਂਜੀ ਐਂਡ ਵਿੱਚ ਇੱਕ ਮੈਂ ਸਵਾਲ ਪਿਛਲੇ ਉੱਚ ਪੁੱਛਿਆ ਸੀਗਾ ਵੀਡੀਓ 'ਚ, ਇਨੋਸਤਰੀ ਸੈਂਸੀ ਨੋਨ ਰਿਸ਼ਕੋਨਾ ਕੋਲੀ ਰੇ ਤੁਤੀ ਸਤੀਮਲੀ ਪ੍ਰੈਜ਼ੈਂਟੀ ਨਲੇ ਪਿਅੰਤੇ, ਤੇ ਇਹ ਸਵਾਲ ਸੀਗਾ ਜੀ ਵੇਰੋ ਕਿਉਂਕਿ ਨੋਸਤਰੀ ਸੈਂਸੀ ਨੋਨ ਰਿਸ਼ਕੋਨਾ, ਹੈ ਨਾ ਇਹ ਦੋ ਤਿੰਨ ਸਵਾਲ ਹੈਗੇ ਆ ਨੋਸਤਰੀ ਸੈਂਸੀ ਦੀ, ਸਾਡੀ ਸੈਂਸ ਜਿਹੜੀਆਂ ਦੇਖਣਾ ਸੁਣਨਾ ਮਹਿਸੂਸ ਕਰਨਾ ਅੱਖਾਂ ਸੁਣ ਨੱਕ ਮਤਲਬ ਇਹ ਨੋਨ ਨੋਨ ਵਾਲੇ ਵੇਰੋ ਆ ਦੋ ਤਿੰਨ ਸਵਾਲ ਹੈਗੇ ਜਿਹੜੇ, ਕਿਉਂਕਿ ਹਰ ਚੀਜ਼ ਅਸੀਂ ਨਹੀਂ ਮਹਿਸੂਸ ਕਰ ਸਕਦੇ ਹਾਂ, ਹਲਕੀ ਬਿਲਕੁਲ ਹਲਕੀ ਸਮੈਲ ਹੈ, ਹਲਕੀ ਕੋਈ ਜਿੱਦਾਂ ਕਿੰਨੀ ਕੁ ਦੂਰ ਤੱਕ ਦੇਖ ਸਕਦੇ ਹਾਂ, ਹੈ ਨਾ 100 ਕਿਲੋਮੀਟਰ ਤੱਕ ਥੋੜੀ ਦੇਖ ਸਕਦਾ, ਨੋਸਤਰੀ ਸੈਂਸੀ ਨੋਨ ਰਿਐਸ਼ਕੋ ਨੋ ਇਹ ਸਵਾਲ ਜਾਂ ਨੋਨ ਸੁਣਨੋ ਇਨ ਗਰਾ ਦੋ ਨੋਨ ਵਰਡ ਆਊਗਾ ਨੋਸਤਰੀ ਸੈਂਸੀ ਦੇ ਨਾਲ ਤਾਂ ਇਹ ਵੇਰੋ ਹੀ ਹੈਗੇ ਆ, ਤੇ ਬਹੁਤ ਜਣਿਆਂ ਨੇ ਸਵਾਲ ਵੇਰੋ ਦਿੱਤਾ ਤੇ ਇੱਕ ਦੋ ਚ ਫਾਲਸੋ ਵੀ ਸੀਗੇ, ਤੇ ਸਮਾਂ ਕਿ ਇਹ ਬਾਅਦ ਤੋਂ ਹੁਣ ਯਾਦ ਹੋਜੂਗਾ ਤਾਂ ਇਹੀ ਸਵਾਲ ਪੇਪਰ ਚ ਆਇਆ ਸੀ ਤੇ ਗਲਤ ਹੋ ਗਿਆ ਹੋਇਆ। ਤੇ ਇੱਕ ਸਵਾਲ ਆਪਾਂ ਹੋਰ ਪੁੱਛ ਲੈਂਦੇ ਹਾਂ, ਤੇ ਇਹ ਇੱਚ ਹੀ ਆਇਆ ਹੋਇਆ ਜਿਹੜਾ ਥੋੜਾ ਜਿਹਾ ਔਖਾ ਲੱਗੇ, ਆਹ ਸਵਾਲ ਦੇਖੋ ਪੰਜਵਾਂ, ਇਹ ਰੈਗੂਲਰ ਮੈਂਤੇ ਤਰਵਾਰੇ ਸੋਲਾ ਪਾਵੀ ਮੈਂਤੇ ਸਿਉਨੇ ਲਾ ਸਕ੍ਰਿਤਾ ਸਟੋਪ ਪੇਅਰ ਕੰਪਲੀਟ ਆ ਰੇਲ ਸਨੇਲੇ ਵਰਤੀਕਾਲੇ ਦਾਰੇ ਬਰੈਚੀ ਦੇਨਸਾ, ਇਹਦਾ ਸਵਾਲ ਤੁਸੀਂ ਜਵਾਬ ਦਿਓ ਤੇ ਵੇਰੋ ਜਾਂ ਫਾਲਸੋ, ਤੇ ਆਪਾਂ ਅਗਲੇ ਵੀਡੀਓ 'ਚ ਇਹਦਾ ਜਵਾਬ ਐਸਾ ਉਹਨੇ ਦੇ ਦਾਂਗੇ। ਓਕੇ ਜੀ, ਮਿਲਦੇ ਅਗਲੇ ਵੀਡੀਓ 'ਚ, ਬਹੁਤ ਬਹੁਤ ਧੰਨਵਾਦ।